ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮੁਖ ਸਿਧਾਂਤਾਂ ਦੇ ਜਿਸ ਸਿਧਾਂਤ ਦੀ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਹੈ, ਉਹ ਸਿਧਾਂਤ ਹੈ ਨਾਮ ਕੀ ਹੈ। ਨਾਮ ਬਾਰੇ ਆਮ ਤੌਰ 'ਤੇ ਸਾਨੂੰ ਸਾਰਿਆਂ ਨੂੰ ਇਹ ਭੁਲੇਖਾ ਰਹਿੰਦਾ ਹੈ ਕਿ ਨਾਮ ਇੱਕ ਨਾਉਂ ਹੈ, ਜਿਸ ਨਾਉਂ ਨੂੰ ਪੰਜਾਬੀ ਦੇ ਵਿਆਕਰਨ ਅਨੁਸਾਰ ਬੋਲੀ ਦੇ 8 ਭਾਗ ਹੁੰਦੇ ਹਨ, ਨਾਉਂ, ਪੜਨਾਉਂ, ਕਿਰਿਆ ਵਿਸ਼ੇਸ਼ਣ ਆਦਿ। ਉਸ ਨੂੰ ਪੰਜਾਬੀ ਵਿੱਚ ਨਾਉਂ ਕਹਿੰਦੇ ਨੇ, ਹਿੰਦੀ ਵਿੱਚ ਸੰਗਿਆ ਅਤੇ ਅੰਗਰੇਜ਼ੀ ਵਿੱਚ ਨਾਉਣ। ਸੋ ਇਹ ਜਿਹੜਾ ਨਾਮ ਹੈ, ਇਹ ਅਕਾਲ ਪੁਰਖ ਦਾ ਨਾਮ ਨਹੀਂ, ਇਹ ਸਾਨੂੰ ਭੁਲੇਖਾ ਹੀ ਹੈ। ਹੁਣ ਨਾਮ ਕੀ ਹੈ? ਨਾਮ ਅਕਾਲ ਪੁਰਖ ਦੀ ਇੱਕ ਸ਼ਕਤੀ ਹੈ, ਹਸਤੀ ਹੈ, ਉਹਦੇ ਆਪੇ ਦੀ ਪਛਾਣ ਹੈ, ਉਹਦੀ ਹੋਣ ਦਾ ਲਖਾਇਕ ਹੈ। ਨਾਮ ਆਪੇ ਦਾ ਪ੍ਰਗਟਾਵਾ ਹੈ, ਉਸਦੇ ਗੁਣ ਹਨ, ਇਹ ਹੈ ਨਾਮ। ਹੁਣ ਜਿਸ ਨਾਮ ਦੀ ਇੰਨੀ ਮਹਾਨਤਾ ਹੈ, ਜੇ ਅਸੀਂ ਉਹ ਨਾਮ ਨਹੀਂ ਜਪਦੇ ਤਾਂ ਫਿਰ ਨੁਕਸਾਨ ਇਹ ਹੁੰਦਾ ਹੈ ਕਿ ਸਾਡਾ ਮਨ ਮਲੀਨ ਹੋ ਜਾਂਦਾ ਹੈ, ਅਸੀਂ ਰੱਬ ਤੋਂ ਵਿਛੜ ਜਾਂਦੇ ਹਾਂ। ਰੱਬ ਨੂੰ ਵਿਸਾਰਨ ਕਰਕੇ ਵਿਕਾਰਾਂ ਦਾ ਅਸਰ ਸਾਡੇ 'ਤੇ ਹੋ ਜਾਂਦਾ ਹੈ, ਉਹਦੇ ਅਨੁਸਾਰ ਫਿਰ ਭੈੜੇ ਕੰਮ ਕਰਨ ਕਰਕੇ ਅਸੀਂ ਜੂਨਾ ਚੱਕਰ ਕੱਟਣੇ ਪੈਂਦੇ ਸਾਨੂੰ। ਪਰ ਜਦੋਂ ਅਸੀਂ ਨਾਮ ਜਪਦੇ ਹਾਂ, ਅਸਲ ਜੀਵਨ ਇਹ ਹੀ ਆ, ਅਤੇ ਜਦੋਂ ਨਾਮ ਵਿਸਾਰ ਦਿੰਦੇ ਹਾਂ ਫਿਰ ਉਹ ਜੀਵਨ ਨਹੀਂ ਰਹਿੰਦਾ। ਰਹਿਰਾਸਾ ਵਿੱਚ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੇ ਮਰ ਜਾਓ। ਜੇ ਤਾਂ ਅਸੀਂ ਨਾਮ ਨੂੰ ਯਾਦ ਕਰਦੇ ਹਾਂ ਤਾਂ ਅਸਲ ਜੀਵਨ ਜੀਵਨੇ ਹਾਂ, ਜੇ ਅਸੀਂ ਵਿਸਾਰ ਦਿੰਦੇ ਹਾਂ ਤਾਂ ਫਿਰ ਸਾਡਾ ਜੋ ਜੀਵਨ ਆ ਇਨਸਾਨੀਅਤ ਮਰਨ ਕਰਕੇ ਇੱਕ ਮੁਰਦੇ ਸਮਾਨ ਹੈ। ਜਿਹੜਾ ਮੁਰਦਾ ਸਰੀਰ ਹੈ ਉਹ ਸਿਰਫ ਤੁਰਿਆ ਹੀ ਫਿਰਦਾ ਹੈ, ਬਾਕੀ ਇਨਸਾਨੀਅਤ ਵਾਲੇ ਗੁਣ ਨਹੀਂ ਰਹਿੰਦੇ ਵਿੱਚ। ਸੋ ਇਹ ਹੈ, ਜੇ ਨਾਮ ਨਹੀਂ ਜਪਦੇ ਤਾਂ ਫਿਰ ਸਾਡਾ ਜੀਵਨ ਜਿਹੜਾ ਉਹ ਤਬਾਹ ਹੋ ਜਾਂਦਾ ਹੈ। ਅੱਗੇ ਹੈ, ਨਾਮ ਜਪਣ ਦਾ ਚੰਗਾ ਸਮਾਂ ਕਿਹੜਾ ਹੈ? ਉਂਝ ਤਾਂ ਹਰ ਸਮਾਂ ਜਿਹੜਾ ਹੈ ਨਾਮ ਜਪਣ ਲਈ ਚੰਗਾ ਹੈ, ਕਿਸੇ ਵੇਲੇ ਵੀ ਇਹ ਨਾਮ ਜਪ ਸਕਦੇ ਹਾਂ। ਪਰ ਸਭ ਤੋਂ ਉੱਤਮ ਸਮਾਂ ਜਿਹੜਾ ਹੈ ਉਹ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਜਿਹੜਾ ਹੈ ਉਹ ਰਾਤ ਦਾ ਤੀਸਰਾ ਚੌਥਾ ਪਹਿਰ ਹੁੰਦਾ ਹੈ, 3-4 ਵਜੇ ਤੋਂ ਲੱਗ ਕੇ ਦਿਨ ਦੇ ਚੜ੍ਹਾਅ ਤੱਕ ਸਮਾਂ ਹੁੰਦਾ ਹੈ। ਇਹ ਅੰਮ੍ਰਿਤ ਵੇਲਾ ਬੜਾ ਸੁਹਾਵਣਾ ਹੁੰਦਾ ਹੈ, ਇਹ 'ਚ ਕੋਈ ਸੂਰਜ ਦੀ ਤਪਸ਼ ਨਹੀਂ ਹੁੰਦੀ, ਕੋਈ ਬਾਹਰੋਂ ਰੌਲ ਰੱਪਾ ਨਹੀਂ ਹੁੰਦਾ। ਮਨ ਵੀ ਜਿਹੜਾ ਹੈ ਉਹ ਤਾਜ਼ਾ ਹੁੰਦਾ ਹੈ, ਸਰੀਰ 'ਚ ਸ਼ਕਤੀ ਹੁੰਦੀ ਹੈ, ਸੌਂ ਕੇ ਸਰੀਰ 'ਚ ਸਾਰੀ ਤਾਕਤ ਆ ਜਾਂਦੀ ਹੈ, ਅਤੇ ਉਹ ਜਪ ਕੇ ਬੋਲ ਸਕਦਾ ਹੈ, ਨਾਮ ਲੈ ਸਕਦਾ ਹੈ। ਈਸ਼ਵਰ ਦਾ ਨਾਮ ਜਪਿਆ ਹੋਇਆ ਪ੍ਰਵਾਨ ਹੁੰਦਾ ਹੈ, ਵਾਹਿਗੁਰੂ ਬਖਸ਼ਿਸ਼ ਵੀ ਕਰਦਾ ਹੈ, ਇਸ ਕਰਕੇ ਉਹ ਪ੍ਰਭੂ ਗੁਰੂ ਰੂਪ ਬਦਲ ਨੂੰ ਆਦੇਸ਼ ਦਿੰਦਾ ਹੈ ਕਿ ਸਾਰੇ ਰੂਪ ਜੀਵ ਦੇ ਉੱਤੇ ਕਿਰਪਾ ਕਰੋ, ਮੀਂਹ ਵਰਸਾਓ ਅਤੇ ਉਹਨੂੰ ਸ਼ਾਂਤੀ ਮਿਲ ਜਾਵੇ। ਬਚਨ ਹਨ, ਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਤਾਰ। ਸੋ ਗੁਰੂ ਰੂਪ ਮੇਘ ਜਿਹੜਾ ਹੈ ਕਿਰਪਾ ਦਾ ਮੀਂਹ ਵਰਸਾਉਂਦਾ ਹੈ, ਅਤੇ ਜੀਵ ਸਾਰੰਗ ਜਿਹੜਾ ਹੈ ਉਸਨੂੰ ਸ਼ਾਂਤੀ ਮਿਲਦੀ ਹੈ। ਅੱਗੇ ਹੈ, ਨਾਮ ਦਾ ਵਾਸਾ ਕਿੱਥੇ ਕਿੱਥੇ ਹੈ? ਨਾਮ ਦਾ ਵਾਸਾ ਜਿਹੜਾ ਹੈ ਉਹ ਕੁਦਰਤ ਵਿੱਚ ਹੈ। ਅਸੀਂ ਰੋਜ਼ ਪੜ੍ਹਦੇ ਹਾਂ, ਬਲਿਹਾਰੀ ਕੁਦਰਤ ਵਸਿਆ, ਇਹ ਸਭ ਮੈਂ ਜੋਤ ਜੋਤ ਹੈ ਸੋਏ,
ਇਹ ਸਾਰੀ ਕੁਦਰਤ ਵਿੱਚ ਜੋਤ ਦੇ ਰੂਪ ਵਿੱਚ ਇਹ ਨਾਮ ਦਾ ਵਾਸਾ ਹੈ। ਇਸੇ ਤਰ੍ਹਾਂ ਨਾਮ ਦਾ ਵਾਸਾ ਜਿਹੜਾ ਉਹ ਸਤਸੰਗਤ ਵਿੱਚ ਵੀ ਹੈ। ਸਤਸੰਗਤ ਕੈਸੇ ਜਾਣੀਏ, ਇੱਥੇ ਇੱਕੋ ਨਾਮ ਵਿਖਾਣੀਏ। ਨਾਮ ਦਾ ਵਾਸਾ ਮਨੁੱਖ ਦੇ ਹਿਰਦੇ ਅੰਦਰ ਹੈ। ਜੋ ਮਨੁੱਖ ਦਾ ਹਿਰਦਾ ਹੈ, ਜੋ ਨਾਮ ਹੈ, ਉਹਦੇ ਹਿਰਦੇ ਅੰਦਰ ਵਸਦਾ ਹੈ। ਇਸੇ ਤਰ੍ਹਾਂ ਹੀ ਨਾਮ ਦਾ ਵਾਸਾ ਜਿਹੜਾ ਹੈ ਉਹ ਗੁਰੂ ਅੰਦਰ ਹੈ। ਗੁਰੂ ਜਿਹੜਾ ਹੈ ਉਹਦੇ ਨਾਮ ਦਾ ਰੂਪ ਹੈ, ਨਾਮ ਦਾ ਇੱਕ ਬੋਲ ਹੈ। ਜਿਸ ਤਰ੍ਹਾਂ ਕਿਸਾਨ ਕਣਕ ਗਾਉਣ ਲੱਗ ਗਿਆ, ਕਣਕ ਦਾ ਬੋਲ ਇਕੱਠਾ ਕਰ ਲੈਂਦਾ ਹੈ, ਇਸੇ ਤਰ੍ਹਾਂ ਹੀ ਗੁਰੂ ਜਿਹੜਾ ਹੈ ਉਹ ਨਾਮ ਦਾ ਰੂਪ ਹੈ, ਨਾਮ ਦਾ ਬੋਲ ਹੈ। ਗੁਰੂ ਨੂੰ ਤਾਂ ਨਾਮ ਦਾ ਸਾਗਰ ਵੀ ਕਿਹਾ ਜਾਂਦਾ ਹੈ। ਵਚਨ ਹਨ, ਸਤਿਗੁਰ ਸਾਗਰ ਗੁਣ ਨਾਮਕਾ ਮੈਂ ਦਿਸ ਦਿਸ ਦੇਖਣ ਕਾ ਚਾਹੋ। ਅੱਗੇ ਹੈ ਕਿ ਨਾਮ ਦੇ ਰੂਪ ਕਿਹੜੇ ਕਿਹੜੇ ਨੇ, ਇਹਨਾਂ ਰੂਪਾਂ ਤੋਂ ਸਾਨੂੰ ਨਾਮ ਦਾ ਹੋਰ ਪਤਾ ਲੱਗ ਜਾਂਦਾ ਹੈ ਕਿ ਨਾਮ ਕੀ ਹੈ। ਨਾਮ ਦੇ ਰੂਪ ਹਨ, ਸਭ ਤੋਂ ਪਹਿਲਾਂ ਬਾਣੀ। ਬਾਣੀ ਨਾਮ ਰੂਪ ਹੈ। ਬਾਣੀ ਜਿਹੜੀ ਹੈ ਇਹ ਕੋਈ ਆਮ ਕਵਿਤਾ ਨਹੀਂ। ਭਗਤ ਜੀ ਨੇ ਕਿਹਾ ਹੈ, ਲੋਕ ਕਹਿੰਦੇ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਸੋ ਇਹ ਗੀਤ ਨਹੀਂ, ਇਹ ਕੋਈ ਕਵਿਤਾ ਨਹੀਂ, ਇਹ ਤਾਂ ਪ੍ਰਭੂ ਦੇ ਬੋਲ ਹਨ। ਪ੍ਰਭੂ ਜਦੋਂ ਬਖਸ਼ਿਸ਼ ਕਰਦਾ ਹੈ, ਉਹ ਬਾਣੀਕਾਰਾਂ ਦੇ ਹਿਰਦੇ ਵਿੱਚ ਆਪ ਵੱਸਦਾ ਹੈ ਅਤੇ ਉਹਨਾਂ ਦੇ ਮੂੰਹ ਤੋਂ ਆਪਣੇ ਬੋਲ ਕਢਾਉਂਦਾ ਹੈ। ਸੋ ਇਹ ਹੈ ਬਾਣੀ, ਜੋ ਨਾਮ ਰੂਪ ਹੈ। ਬਾਣੀ ਦਾ ਨਿਰੰਕਾਰ ਰੂਪ ਹੈ। ਵਚਨ ਹਨ, ਵਾਹ ਵਾਹ ਬਾਣੀ ਨਿਰੰਕਾਰ ਹੈ, ਇਸ ਜੇਵਡਾ ਵਰਨਾ ਕੋਏ। ਦੂਜਾ ਰੂਪ ਹੈ ਸ਼ਬਦ। ਸ਼ਬਦ ਵੀ ਪ੍ਰਭੂ ਦੇ ਬੋਲ ਹਨ, ਸ਼ਬਦ ਗੁਰੂ ਹੈ। ਸਿੱਧੇ ਨਾਲ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ ਸੀ ਤੁਹਾਡਾ ਗੁਰੂ ਕੌਣ ਹੈ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਸ਼ਬਦ ਗੁਰੂ ਸੁਰਤ ਤੁਨ ਚੇਲਾ। ਅਗਲਾ ਰੂਪ ਹੈ ਅਨ ਸ਼ਬਦ। ਇਹ ਜੋ ਸ਼ਬਦ ਹੈ, ਬਾਣੀ ਹੈ, ਜਦੋਂ ਇਸਨੂੰ ਗਾਇਆ ਜਾਂਦਾ ਹੈ, ਇਹ ਬਾਣੀ ਦੀ ਧੁਨ ਅੰਦਰ ਗੂੰਜਣ ਲੱਗ ਪੈਂਦੀ ਹੈ। ਲਗਾਤਾਰ ਪੜ੍ਹਦੇ ਆ, ਇਹ ਧੁਨ ਜਿਹੜੀ ਸੁਣਾਈ ਦੇਣ ਲੱਗ ਪੈਂਦੀ ਹੈ। ਇਸੇ ਰੂਪ ਨੂੰ ਅਨ ਸ਼ਬਦ ਕਿਹਾ ਜਾਂਦਾ ਹੈ। ਨਾਮ ਦਾ ਰੂਪ ਹੈ ਨੂਰ। ਅਸੀਂ ਬਚਨ ਪੜ੍ਹਦੇ ਹਾਂ, ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ 'ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਬੰਦੇ। ਬਾਣੀ ਦਾ ਅਗਲਾ ਰੂਪ ਜੋਤ ਹੈ। ਜੋਤ ਦੇ ਰੂਪ ਵਿੱਚ ਨਿਰੰਕਾਰ ਸਾਰੇ ਕੁਦਰਤ ਵਿੱਚ ਸਮਾਇਆ ਹੋਇਆ ਹੈ। ਅਸੀਂ ਪੜ੍ਹਦੇ ਹਾਂ, ਸਭ ਮੈਂ ਜੋਤ, ਜੋਤ ਹੈ ਸੋਏ, ਜਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇਸ ਤਰ੍ਹਾਂ ਬਾਣੀ ਦਾ ਨਾਮ ਦਾ ਰੂਪ ਕੁਆਓ ਹੈ। ਕਬੀਰ ਸਾਹਿਬ ਦੇ ਬਚਨ ਹਨ, ਕੀਤਾ ਪਸਾਓ ਇੱਕੋ ਕੁਆਓ, ਜਿਸ 'ਤੇ ਹੋਏ ਲੱਖ ਦਰਿਆਓ। ਬਾਣੀ ਦਾ ਅਗਲਾ ਰੂਪ ਗੁਣ ਹੈ। ਜੋ ਵੀ ਗੁਣ ਹਨ ਪ੍ਰਭੂ ਦੇ, ਨਾਮ ਜਿਹੜੇ ਸਾਰੇ ਗੁਣ ਉਹ ਪ੍ਰਭੂ ਦੇ ਗੁਣ ਹਨ। ਇਸ ਤਰ੍ਹਾਂ ਨਾਮ ਦਾ ਰੂਪ ਹੁਕਮ ਹੈ। ਹੁਕਮ ਦਾ ਭਾਵ ਇਹ ਨਹੀਂ ਕਿ ਜਿਸ ਤਰ੍ਹਾਂ ਦੁਨਿਆਵੀ ਬਾਦਸ਼ਾਹ ਪ੍ਰਜਾ ਨੂੰ ਹੁਕਮ ਕਰਦਾ ਹੈ ਜਾਂ ਲਿਖ ਕੇ ਹੁਕਮ ਕਰਦਾ ਹੈ। ਇਹ ਜਿਹੜਾ ਹੁਕਮ ਹੈ ਰੱਬੀ ਹੁਕਮ, ਇਹ ਉਹ ਹੁਕਮ ਨਹੀਂ। ਇਹ ਤਾਂ ਹੁਕਮ ਇੱਕ ਮਰਿਆਦਾ ਹੈ, ਜਿਸ ਮਰਿਆਦਾ ਦੇ ਅਧੀਨ ਇਹ ਸਾਰੀ ਦੁਨੀਆ ਪੈਦਾ ਹੋਈ ਹੈ, ਪਲਦੀ ਹੈ, ਚੱਲਦੀ ਹੈ, ਮਰਦੀ ਵੀ ਹੈ, ਇਹ ਡਿਸੇਬਲ 'ਚ ਰਹਿੰਦੀ ਹੈ। ਹੁਣ ਹੁਕਮ ਦੀ ਪਾਲਣਾ ਸੰਬੰਧੀ ਜਾਂ ਹੁਕਮ ਜੋ ਸਭ ਤੋਂ ਪਹਿਲੋਂ ਜਨਮ ਹੈ, ਜਨਮ ਦੀ ਮਰਿਆਦਾ ਕੀ ਹੈ? ਇਹ ਜਿੰਨੀ ਸ੍ਰਿਸ਼ਟੀ ਪੈਦਾ ਹੋਈ ਹੈ, ਇਹ ਸਾਰੇ ਪੈਦਾ ਹੋਣ ਦੇ ਮਰਿਆਦਾ ਇਹ ਆ, ਹੁਕਮ ਇਹ ਆ ਕਿ ਹਰ ਜੀਵ ਉਹ ਇਸਤਰੀ ਦੇ ਪੇਟੋਂ ਪੈਦਾ ਹੁੰਦਾ ਹੈ। ਇਸਤਰੀ ਨੂੰ ਭਾਂਡੇ ਵੀ ਕਿਹਾ ਗਿਆ ਹੈ। ਆਸ਼ਾ ਦੀ ਵਾਰ ਵਿੱਚ ਬਚਨ ਹਨ, ਭੰਡੋ ਹੀ ਸਭ ਉਪਜੇ, ਭੰਡੇ ਬਾਜ ਨਾ ਕੋਏ, ਇੱਕੋ ਭੰਡੇ ਬਾਹਰ ਨਾਨਕ ਸੱਚਾ ਸੋਏ।
ਸੋ ਉਹ ਭੰਡੇ ਤੋਂ ਬਗੈਰ ਭੰਡ ਤੋਂ ਬਗੈਰ ਤੋਂ ਇੱਕ ਪਰਮਾਤਮਾ ਹੀ ਹੈ। ਬਾਕੀ ਸਾਰੇ ਜੀਵ ਜਿਹੜੇ ਇਸੇ ਦੇ ਪੇਟੋਂ ਪੈਦਾ ਹੁੰਦੇ ਨੇ। ਜੋ ਬਨਸਪਤੀ ਹੈ ਉਹ ਧਰਤੀ ਤੋਂ ਪੈਦਾ ਹੁੰਦੀ ਹੈ। ਪਾਲਣਾ ਦਾ ਹੁਕਮ ਜਿਹੜਾ ਹੈ ਉਹ ਇਸ ਤਰ੍ਹਾਂ ਹੈ ਕਿ ਪ੍ਰਭੂ ਦੇ ਪਾਲਣ ਦੇ ਢੰਗ ਬੜੇ ਚਮਤਕਾਰ ਨੇ। ਇਹ ਸਮੁੰਦਰ ਹੈ, ਸਮੁੰਦਰ ਦੇ ਵਿੱਚ ਕੋਈ ਹਲ ਨਹੀਂ ਵਗਦੇ, ਕੋਈ ਕਾਰੋਬਾਰ ਨਹੀਂ ਹੁੰਦਾ, ਦੁਕਾਨਾਂ ਨਹੀਂ ਚੱਲਦੀਆਂ, ਕੋਈ ਲੈਣ ਦੇਣ ਨਹੀਂ ਹੁੰਦਾ। ਉੱਥੇ ਕਿਸ ਤਰ੍ਹਾਂ ਪਲਦੇ ਜੀਵ? ਜੀਆਂ ਦਾ ਖਾਣਾ ਜਿਹੜਾ ਹੈ ਉਹ ਜੀਵ ਹੀ ਹਨ, ਇਸ ਤਰ੍ਹਾਂ ਉੱਥੇ ਪਲ ਰਹੇ ਨੇ। ਉੱਚੇ ਉੱਚੇ ਜਿਹੜੇ ਪਰਬਤ ਆ ਉੱਥੇ ਵੀ ਪ੍ਰਭੂ ਜੀਵਾਂ ਦੀ ਪਾਲਣਾ ਕਰਦਾ ਹੈ। ਇੱਥੋਂ ਤੱਕ ਜਿਹੜੇ ਪੱਥਰ ਨੇ ਜਿਸ ਦੇ ਅੰਦਰ ਕੋਈ ਖੁਰਾਕ ਜਾਣ ਦਾ ਰਸਤਾ ਨਹੀਂ ਹੈਗਾ, ਉੱਥੇ ਵੀ ਪ੍ਰਭੂ ਜਿਹੜਾ ਹੈ ਉਸ ਪੱਥਰ ਅੰਦਰ ਜੋ ਜੀਵ ਹੈ ਉੱਥੇ ਉਹ ਪੱਥਰ ਰੀਕ ਦੇਈ ਜਾ ਰਿਹਾ ਹੈ। ਇਸੇ ਤਰ੍ਹਾਂ ਜੀਵ ਜਿਹੜੇ ਨੇ ਬੜੇ ਅੱਛੇ ਢੰਗਾਂ ਨਾਲ ਪਲਦੇ ਨੇ। ਆ ਕਛੂ ਕੁੰਮੀ ਹੈ, ਇਹ ਆਪਣੇ ਆਂਡੇ ਬ੍ਰੇਤਾ ਦੇ ਕੇ ਅਤੇ ਪਾਣੀ ਚਲੀ ਜਾਂਦੀ ਹੈ, ਰਹਿੰਦੀ ਪਾਣੀ 'ਚ ਹੈ, ਧਿਆਨ ਧਰਦੀ ਹੈ ਉਹ ਆਂਡਿਆਂ ਵੱਲ, ਆਂਡੇ 'ਚ ਬੱਚੇ ਨਿਕਲ ਆਉਂਦੇ ਨੇ ਅਤੇ ਉਹ ਧਿਆਨ ਦੇ ਨਾਲ ਹੀ ਪਲਦੇ ਨੇ, ਵੱਡੇ ਹੋ ਕੇ ਫਿਰ ਉਹ ਕਛੂ ਕੁੰਮੀ ਰਲ ਕੇ ਅਤੇ ਪਾਣੀ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਕੂੰਜਾਂ ਨੇ, ਕੂੰਜਾਂ ਗਰਮੀ ਸਰਦੀ ਦੇ ਲਿਹਾਜ਼ ਨਾਲ ਸੈਂਕੜੇ ਕੂਆਂ ਉੱਡ ਕੇ ਇੱਕ ਥਾਂ ਦੂਜੇ ਥਾਂ ਚਲੇ ਜਾਂਦੀਆਂ ਨੇ, ਪਰ ਆਪਣੇ ਬੱਚੇ ਉੱਥੇ ਛੱਡ ਜਾਂਦੀਆਂ ਨੇ। ਜਦੋਂ ਦੂਰ ਜਾਂਦੀਆਂ ਨੇ ਅਤੇ ਬੱਚਿਆਂ ਨੂੰ ਪਾਲਣ ਵਾਸਤੇ ਜਦੋਂ ਚੋਗਾ ਚੁੱਕਦੀਆਂ ਨੇ ਅਤੇ ਧਿਆਨ ਉਹ ਆਪਣੇ ਬੱਚਿਆਂ ਵੱਲ ਕਰਦੀਆਂ ਨੇ ਤਾਂ ਉਸ ਧਿਆਨ ਨਾਲ ਹੀ ਬੱਚੇ ਪਲਦੇ ਜਾਂਦੇ ਨੇ। ਗੁਰਬਾਣੀ ਦੇ ਬਚਨ ਹਨ, ਊਡੇ ਊੜ ਆਵੇ ਸਹਿ ਕੋਸਾ ਜਿਸ ਪਾਸੇ ਬਚਰੇ ਛਰਿਆ, ਤੇਰੇ ਕਮਣ ਖਿਲਾਵੇ ਕਮਣ ਚਗਾਵੇ ਮਨ ਮੈਂ ਸਿਮਰਨ ਕਰਿਆ। ਇਸੇ ਤਰ੍ਹਾਂ ਹੀ ਹੁਕਮ ਜਿਹੜਾ ਹੈ ਉਹ ਮਰਨ ਦਾ ਹੈ, ਹੁਕਮਾਂ ਦੇ ਹੀ ਸਾਰੇ ਜੀਵ ਮਰਦੇ ਨੇ। ਜਿਹਨੇ ਜਿਹਨੇ ਕਿਸੇ ਦੀ ਉਮਰ ਲਿਖੀ ਹੈ ਉਸ ਹਿਸਾਬ ਨਾਲ ਸਾਰੇ ਮਰਦੇ ਨੇ, ਇਸ ਹੁਕਮ ਨੂੰ ਕੋਈ ਮੋੜ ਨਹੀਂ ਸਕਦਾ। ਇਸੇ ਤਰ੍ਹਾਂ ਹੀ ਹੁਕਮ ਦਾ ਪ੍ਰਬੰਧ ਹੈ, ਡਿਸਿਪਲਿਨ ਹੈ, ਇਹ ਸਾਰਾ ਜਗਤ ਜਿਹੜਾ ਇੱਕ ਸੂਤਰ ਵਿੱਚ ਪਰੋਇਆ ਹੋਇਆ ਹੈ। ਜਿਸ ਤਰ੍ਹਾਂ ਇਹ ਸਾਰਾ ਜਗਤ ਚੱਲ ਰਿਹਾ ਹੈ ਸੋ ਹੁਕਮ ਅਨੁਸਾਰ ਹੀ ਇਹ ਜੰਮਣਾ ਹੈ, ਪੜ੍ਹਨਾ ਹੈ, ਮਰਨਾ ਹੈ, ਅਤੇ ਇਹ ਜਿਹੜਾ ਹੁਕਮ ਜੋ ਡਿਸਿਪਲਿਨ ਆ ਇਹ ਹੋ ਰਿਹਾ ਹੈ। ਅੱਗੇ ਹੈ ਨਾਮ ਜਿਹੜਾ ਹੈ ਇਹਦੇ ਲੈਣ ਦੇ ਢੰਗ ਕੀ ਨੇ, ਨਾਮ ਕਿਵੇਂ ਲਿਆ ਜਾ ਸਕਦਾ ਹੈ। ਗੁਰਮਤ ਵਿੱਚ ਨਾਮ ਲੈਣ ਦਾ ਹੈ ਜੋ ਟਾਂਗ ਹੈ ਉਸਨੂੰ ਅੰਮ੍ਰਿਤ ਛਕਣਾ ਕਿਹਾ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਪੰਜਾਂ ਬਾਣੀਆਂ ਦਾ ਪਾਠ ਕਰਦੇ ਹੋਏ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਦੇ ਨੇ ਅਤੇ ਰਹਿਤਵਾਨ ਸਿੱਖ ਨੂੰ ਅੰਮ੍ਰਿਤ ਛਕਾਉਂਦੇ ਨੇ, ਉਸ ਨੂੰ ਕਿਰਿਆਤਾਂ ਦਾ ਅਤੇ ਰਹਿਤਾਂ ਦਾ ਗਿਆਨ ਦਿੰਦੇ ਨੇ ਅਤੇ ਨਾਲ ਹੀ ਨਿਤਨੇਮ ਔਰ ਬਾਣੀ ਪੜ੍ਹਨ ਦਾ ਵੀ ਉਪਦੇਸ਼ ਕਰਦੇ ਹਨ। ਬਾਣੀ ਪੜ੍ਹਨ ਦੇ ਨਾਲ ਉਹਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਅੰਦਰ ਹੀ ਨਾਮ ਹੈ, ਫਿਰ ਬਾਣੀ ਪੜ੍ਹਨ ਦੇ ਨਾਲ ਉਹ ਅੰਦਰੋਂ ਜੋ ਹਿਰਦੇ ਵਿੱਚ ਨਾਮ ਹੁੰਦਾ ਹੈ ਉਹ ਪ੍ਰਗਟ ਹੋ ਜਾਂਦਾ ਹੈ। ਜਿਸ ਤਰ੍ਹਾਂ ਹਰ ਧਰਤੀ ਵਿੱਚ ਪਾਣੀ ਹੁੰਦਾ ਹੈ ਉਸ ਪਾਣੀ ਨੂੰ ਪ੍ਰਗਟ ਕਰਨ ਲਈ ਬਾਹਰ ਕੱਢਣ ਲਈ ਅਸੀਂ ਬੋਰ ਕਰਦੇ ਹਾਂ, ਬੋਰ ਕਰਨ ਤੋਂ ਬਾਅਦ ਕੁਝ ਉੱਤੋਂ ਪਾਣੀ ਪੈ ਜਾਂਦਾ ਹੈ, ਉਹ ਇਸ ਵਾਸਤੇ ਕਿ ਅੰਦਰ ਜੋ ਹਵਾ ਹੈ ਉਹ ਬਾਹਰ ਨਿਕਲ ਜਾਵੇ, ਹਵਾ ਬਾਹਰ ਨਿਕਲ ਕੇ ਪਾਣੀ ਬਾਹਰ ਆ ਜਾਂਦਾ ਹੈ। ਇਸ ਤਰ੍ਹਾਂ ਬਾਣੀ ਪੜ੍ਹਨ ਦੇ ਨਾਲ ਸਾਡੇ ਅੰਦਰ ਜੋ ਵਿਕਾਰ ਹੁੰਦੇ ਨੇ ਮਨ ਦੀ ਮੈਲ ਉਹ ਬਾਹਰ ਆ ਜਾਂਦੀ ਹੈ, ਅੰਦਰੋਂ ਨਾਮ ਜਿਹੜਾ ਪ੍ਰਗਟ ਹੋ ਜਾਂਦਾ ਹੈ। ਜੇ ਕੋਈ ਹੋਰ ਧਰਮ ਦਾ ਮਨੁੱਖ, ਹਿੰਦੂ, ਮੁਸਲਿਮ, ਈਸਾਈ ਜਾਂ ਹੋਰ ਕਿਸੇ ਵੀ ਧਰਮ ਦਾ ਜੇ ਨਾਮ ਲੈਣਾ ਚਾਹੇ ਤਾਂ ਬਾਣੀ ਜਿਹੜੀ ਹੈ ਉਹ ਸਰਬ ਸਾਂਝੀ ਹੈ, ਸਾਰੀ ਮਨੁੱਖਤਾ ਵਾਸਤੇ ਹੈ। ਉਹ ਬਾਣੀ ਨਿਰੰਕਾਰ ਰੂਪ ਆ, ਨਿਰੰਕਾਰ ਸਾਰਿਆਂ ਦਾ ਵਾ, ਸਾਂਝਾ ਹੈ। ਇਸ ਵਾਸਤੇ ਉਹਨਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ ਅਤੇ ਬਾਣੀ ਤੋਂ ਉਹਨਾਂ ਨੂੰ ਗਿਆਨ ਹੋ ਜਾਏਗਾ। ਬਾਣੀ ਪੜ੍ਹਦੇ ਪੜ੍ਹਦਿਆਂ ਬਾਣੀ ਨਾਮ ਰੂਪ ਹੈ ਅਤੇ ਬਾਣੀ ਤੋਂ ਉਹਨਾਂ ਨਾਮ ਜਿਹੜਾ ਹੈ ਉਹ ਪ੍ਰਗਟ ਹੋ ਜਾਏਗਾ।
ਸੋ ਅੱਗੇ ਹੈ ਕਿ ਨਾਮ ਲੈਣ ਦੇ ਜਾਂ ਦੇਣ ਦੇ ਗਲਤ ਢੰਗ ਕਿਹੜੇ ਕਿਹੜੇ ਨੇ। ਵੇਖਿਆ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤਾਂ 22 ਨਕਲੀ ਗੁਰੂ ਜਾਂ ਦੇਹਧਾਰੀ ਗੁਰੂ ਸਨ, ਪਰ ਅੱਜ ਇਹ ਵੇਖਿਆ ਜਾਵੇ ਤਾਂ ਪੰਜਾਬ ਅੰਦਰ ਇਹਦਾ ਜਾਲ ਫੈਲਿਆ ਹੋਇਆ ਹੈ, 22 ਨਹੀਂ ਸੋ 22,000 ਦੇਹਧਾਰੀ ਗੁਰੂ ਹੋਣਗੇ। ਉਹ ਆਪਾਂ ਆਪਣਾ ਮਤ ਦਾ ਜੋ ਸਿਧਾਂਤ ਦਾ ਗਿਆਨ ਦਿੰਦੇ ਨੇ ਉਹ ਕੰਨ ਵਿੱਚ ਉਸ ਤਰ੍ਹਾਂ ਦੀ ਫੂਕਾਂ ਮਾਰਦੇ ਨੇ ਅਤੇ ਇਹ ਵੀ ਕਹਿ ਦਿੰਦੇ ਨੇ ਕਿ ਇਸ ਨਾਮ ਨੂੰ ਅੱਗੇ ਨਹੀਂ ਦੱਸਣਾ। ਹੁਣ ਕਈ ਤਾਂ ਦੇਹਧਾਰੀ ਗੁਰੂ ਇਹੋ ਜਿਹੇ ਨੇ ਨਾਮ ਦੇਣ ਦੇ ਬਹਾਨੇ ਚੇਲਿਆਂ ਦੇ ਜ਼ਮੀਨ ਜਾਇਦਾਦ ਲੁੱਟੀ ਜਾਂਦੇ ਨੇ ਅਤੇ ਜੋ ਚੇਲੀਆਂ ਹੁੰਦੀਆਂ ਹਨ ਉਹਨਾਂ ਨਾਲ ਬਲਾਤਕਾਰ ਕਰਦੇ ਹਨ। ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਅਜਿਹੇ ਦੇਹਧਾਰੀ ਗੁਰੂ ਅੱਜ ਜੇਲ੍ਹਾਂ ਦੀ ਹਵਾ ਖਾ ਰਹੇ ਹਨ। ਇਸ ਤਰ੍ਹਾਂ ਹੀ ਨਾਮ ਦੇਣ ਦੇ ਸੰਬੰਧ ਵਿੱਚ ਕੁਝ ਡੇਰੇਦਾਰ ਵੀ ਇਹੋ ਜਿਹੇ ਨੇ ਜਿਹੜੇ ਸਿਰਫ ਸੇਵਾ 'ਤੇ ਜ਼ੋਰ ਦਿੰਦੇ ਨੇ ਜਾਂ ਆਪਣੇ ਪੁਰਜਿਆਂ ਦੀਆਂ ਬਰਸੀਆਂ ਬਣਾਉਣ ਲਈ ਪੈਸਾ ਇਕੱਠਾ ਕਰਦੇ, ਜ਼ਮੀਨ ਜਾਇਦਾਦ ਬਣਾਉਂਦੇ ਨੇ ਅਤੇ ਸੇਵਕਾਂ ਨੂੰ ਇਹੋ ਕਹਿੰਦੇ ਨੇ ਕਿ ਤੁਹਾਨੂੰ ਪਰਮਾਤਮਾ ਨਾਮ ਦੀ ਬਖਸ਼ਿਸ਼ ਕਰੇਗਾ ਜੇ ਕੋਈ ਸੇਵਕ ਆਉਂਦਾ ਹੈ। ਲੈ ਉਹ ਤੋਂ ਵੱਡਾ ਵੱਡਾ ਸੇਵਕ ਆ, ਇਹ ਇੱਕ ਬਜਰੀ ਦੇ ਟਰੱਕ ਦੀ ਸੇਵਾ ਕਰਦੇ। ਜੇ ਕੋਈ ਹੋਰ ਆਉਂਦਾ ਹੈ ਉਹਨੂੰ ਇਹ ਕਹਿ ਦਿੰਦੇ ਹਨ ਲੈ ਭਾਈ ਤੂੰ ਸੀਮੈਂਟ ਦੇ ਟਰੱਕ ਦੀ ਸੇਵਾ ਕਰਦੇ, ਤੁਹਾਨੂੰ ਰੱਬ ਨਾਮ ਧਿਆਨ ਬਖਸ਼ੇਗਾ। ਨਾਮ ਦੱਸਦੇ ਨਹੀਂ ਅਤੇ ਨਾ ਢੰਗ ਦੱਸਦੇ ਨੇ। ਇਹਨਾਂ ਡੇਰਿਆਂ ਵਿੱਚ ਆਮ ਤੌਰ 'ਤੇ ਵੇਖਿਆ ਗਿਆ ਹੈ ਕਿ ਪਾਠ ਤਾਂ ਹੁੰਦੇ ਨੇ ਪਰ ਕਦੀ ਕਿਸੇ ਪਾਠ ਦੇ ਅਰਥ ਹੀ ਨਹੀਂ ਦੱਸੇ, ਕਦੀ ਕਿਸੇ ਨੇ ਵਿਆਖਿਆ ਹੀ ਕਰਕੇ ਦੱਸੀ ਵੀ ਨਾਮ ਕੀ ਹੈ ਜਾਂ ਬਾਣੀ ਕੀ ਹੈ, ਸਾਨੂੰ ਕਿਵੇਂ ਜਪਣੀ ਚਾਹੀਦੀ ਹੈ। ਇਸੇ ਤਰ੍ਹਾਂ ਹੁਣ ਸਾਡੇ ਸਮਾਜ ਦੇ ਵਿੱਚ ਕਈ ਇਹੋ ਜਿਹੇ ਅਧੂਰੇ ਢੰਗ ਚੱਲ ਰਹੇ ਨੇ। ਹੈ ਤਾਂ ਸਾਧਨ ਚੰਗੇ ਨਾਮ ਜਪਣ ਦੇ, ਨਾਮ ਲੈਣ ਦੇ, ਪਰ ਉਹਨਾਂ ਦੀ ਯੋਗ ਵਰਤੋਂ ਨਹੀਂ ਹੋ ਰਹੀ, ਇਸ ਕਰਕੇ ਅਧੂਰੇ ਕਿਹਾ ਜਾ ਸਕਦਾ ਹੈ। ਇਹਨਾਂ ਸਾਧਨਾਂ ਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਸਾਡੇ ਵਿੱਚ ਸ਼ਰਧਾ ਜਿਹੜੀ ਹੈ ਉਹ 100% ਹੈ, ਪਰ ਇਸ ਦਾ ਰਿਜ਼ਲਟ ਜਿਹੜਾ ਹੈ ਉਹ 0% ਹੁੰਦਾ ਹੈ। ਹੁਣ ਉਦਾਹਰਨ ਦੇ ਤੌਰ 'ਤੇ ਕਈ ਸੰਸਥਾਵਾਂ ਜਿਹੜੀਆਂ ਨੇ ਉਹ ਇਹ ਕਹਿੰਦੀਆਂ ਨੇ ਵੀ 1 ਮਹੀਨੇ ਵਿੱਚ 1,000 ਜਪੁਜੀ ਸਾਹਿਬ ਪਾਠ ਕਰੋ, 500 ਸੁਖਮਨੀ ਸਾਹਿਬ ਦੇ ਪਾਠ ਕਰੋ। ਹਰ ਸਿੱਖ ਸ਼ਰਧਾਵਾਨ ਪਾਠ ਕਰਦਾ ਹੈ, ਪਰ ਸਿੱਟਾ ਕੀ ਹੁੰਦਾ ਹੈ, ਮਹੀਨੇ ਵਿੱਚ 1,500 ਪਾਠ ਕਰ ਲੈਣ ਦੇ ਨਾਲ ਉਹਨਾਂ ਦੇ ਪੱਲੇ ਜਿਹੜਾ ਹੈ ਇੱਕ ਪੰਕਤੀ ਦਾ ਉਪਦੇਸ਼ ਵੀ ਨਹੀਂ ਪੈਂਦਾ, ਇੱਕ ਸ਼ਬਦ ਵੀ ਸਮਝ ਨਹੀਂ ਪੈਂਦੀ। ਹੁਣ ਇੰਨੇ ਪਾਠ ਕੀਤੇ ਆ, ਜੇ ਹਰ ਪਾਠ ਦੇ ਵਿੱਚੋਂ ਇੱਕ ਇੱਕ ਉਪਦੇਸ਼ ਵੀ ਰਹਿਣ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸੁਧਰ ਜਾਂਦਾ ਹੈ। ਇਸੇ ਤਰ੍ਹਾਂ ਕੁਝ ਸੰਸਥਾਵਾਂ ਇਹੋ ਜਿਹੀਆਂ ਨੇ ਜੋ ਧਾਰਮਿਕ ਵਿਅਕਤੀਆਂ ਦੇ ਨਾਂ 'ਤੇ ਟਰੱਸਟ ਬਣਾ ਲੈਂਦੇ ਨੇ, ਉਹ ਆਪਣੇ ਸੇਵਕਾਂ ਨੂੰ ਕਮਾਈ ਇਕੱਠੀ ਕਰਨ ਲਈ ਸਿਰਫ ਕਹਿੰਦੇ ਵੀ ਤੁਸੀਂ ਇਹ ਸ਼ਬਦ ਜਿਹੜਾ ਹੈ ਇਹਨੂੰ ਇਸ ਮਹੀਨੇ ਵਿੱਚ 1,000 ਵਾਰ ਲਿਖਣਾ ਹੈ। ਹੁਣ ਸਿੱਖ ਅਤੇ ਸ਼ਰਧਾਵਾਨ ਜਿਹੜੇ ਨੇ ਉਹ ਲਿਖਦੇ ਨੇ, 1,000 ਵਾਰ ਲਿਖਿਆ ਵੀ ਉਹਨਾਂ ਦੇ ਪੱਲੇ ਜਿਹੜਾ ਹੈ ਉਹ 0% ਵਾਂਗੂ ਕੁਛ ਵੀ ਨਹੀਂ ਪੈਂਦਾ। ਮਿਸਾਲ ਦੇ ਤੌਰ 'ਤੇ ਸ਼ਬਦ ਦਿੰਦੇ ਹੈ ਜੋ ਅਸੀਂ ਅਖੀਰ 'ਤੇ ਪੜ੍ਹਦੇ ਹੋਏ, ਥਾਲ ਵਿੱਚ 3 ਵਸਤੂ ਪਾਇਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਾਇਓ, ਜਿਸ ਕਾ ਸਭ ਸੋ ਉਧਾਰੋ, ਜੇ ਕੋ ਖਾਵੇ ਜੇ ਕੋ ਪੁੰਚੇ, ਤਿਸ ਕਾ ਹੋਏ ਉਧਾਰੋ। ਹੁਣ ਇਸ ਸ਼ਬਦ ਦਾ ਭਾਵ ਤਾਂ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਥਾਲ ਵਿੱਚ ਬਾਣੀ ਵਿੱਚ
ਮਨੁੱਖ ਦੇ ਖਾਣ ਲਈ ਗੁਣਾਂ ਦਾ ਜੋ ਪਦਾਰਥ ਨੇ ਉਹ ਪਰੋਸੇ ਹੋਏ ਨੇ। ਗੁਣ ਤਾਂ ਬਹੁਤ ਸਾਰੇ ਨੇ, ਇੱਥੇ ਚਾਰ ਪਦਾਰਥਾਂ ਦਾ ਵਰਣਨ ਕੀਤਾ ਹੈ, ਸੱਤ, ਸੰਤੋਖ, ਵਿਚਾਰ ਅਤੇ ਅੰਮ੍ਰਿਤ ਨਾਮ। ਹੁਣ ਇਹਨਾਂ ਨੂੰ ਖਾਣ ਦਾ ਭਾਵ ਇਹ ਆ, ਇਹਨਾਂ ਗੁਣਾਂ ਨੂੰ ਧਾਰਨ ਕਰਨਾ ਹੈ। ਅੱਗੇ ਭੁੰਚੇ, ਭੁੰਚਣ ਦਾ ਭਾਵ ਇਹ ਆ ਕਿ ਗੁਣਾਂ ਨੂੰ ਧਾਰਨ ਕਰਕੇ ਅਤੇ ਇਹਨਾਂ ਗੁਣਾਂ ਦੀ ਕਮਾਈ ਕਰਨੀ ਆ। ਅਸੀਂ ਸੱਤ ਬੋਲਣਾ ਹੈ, ਜੀਵਨ 'ਚ ਸੰਤੋਖ ਧਾਰਨ ਕਰਨਾ ਹੈ, ਬਾਣੀ ਦੀ ਵਿਚਾਰ ਕਰਨੀ ਹੈ, ਨਾਮ ਬਾਣੀ ਨੂੰ ਪ੍ਰਾਪਤ ਕਰਨਾ, ਅੰਮ੍ਰਿਤ ਨੂੰ ਪ੍ਰਾਪਤ ਕਰਨਾ ਹੈ, ਅੰਮ੍ਰਿਤਾ ਰੂਪ ਹੋਣਾ ਹੈ। ਤਿਸਕਾ ਹੋਏ ਉਧਾਰੋ, ਜਦੋਂ ਇਹ ਕੁਝ ਕਰਾਂਗੇ ਫਿਰ ਸਾਡਾ ਜੀਵਨ ਦਾ ਉਧਾਰ ਪਰ ਉਤਾਰਾ ਹੋ ਜਾਏਗਾ। ਹੁਣ ਜੇ ਵੇਖਿਆ ਜਾਵੇ ਕਿ ਹਜ਼ਾਰ ਵਾਰ ਲਿਖਣ ਦੇ ਨਾਲ ਜੇ ਇਸ ਸ਼ਬਦ ਨੂੰ ਸਮਝਿਆ ਨਹੀਂ ਗਾ, ਇਹ ਗੁਣਾਂ ਨੂੰ ਧਾਰਨ ਨਹੀਂ ਕੀਤਾ, ਕਮਾਇਆ ਨਹੀਂ, ਤਾਂ ਕੀ ਫਾਇਦਾ ਹੋਇਆ। ਢੰਗ ਚੰਗਾ ਹੈ, ਸਾਧਨ ਬੜਾ ਚੰਗਾ ਹੈ, ਬਾਣੀ ਲਿਖੋ, ਬਾਣੀ ਪੜ੍ਹੋ, ਪਰ ਇਹਨੂੰ ਵਿਚਾਰੋ ਵੀ, ਇਹਨੂੰ ਕਮਾਓ ਵੀ, ਫਿਰ ਫਾਇਦਾ ਹੋਣਾ। ਇਸੇ ਤਰ੍ਹਾਂ ਹੀ ਕੁਝ ਬਾਣੀ ਦੇ ਨਾਵਾਂ ਦੇ ਉੱਤੇ ਸੁਸਾਇਟੀਆਂ ਬਣੀਆਂ ਹੁੰਦੀਆਂ ਹੈ, ਜਪਜੀ ਸਾਹਿਬ ਸੇਵਾ ਸੁਸਾਇਟੀ, ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਉਹ ਬਹੁਤ ਚੰਗਾ ਕੰਮ ਹੈ। ਰੋਜ਼ ਪਾਠ ਕਰਦੇ ਨੇ ਰਲ ਕੇ ਸਾਰੇ ਇਕੱਠੇ ਹੋ ਕੇ, ਜਾਂ ਕਿਸੇ ਐਤਵਾਰ ਪਾਠ ਕਰਦੇ ਨੇ। ਇੱਕ ਉਦਾਹਰਣ ਲੈ ਲੈਂਦੇ ਹਾਂ, ਸੁਖਮਨੀ ਸਾਹਿਬ ਦੇ ਵਿੱਚ ਹੈਗਾ ਹੈ, ਪੰਜਵੀਂ ਅਸ਼ਟਪਦੀ ਦੇ ਵਿੱਚ, ਮਿਥਿਆ ਨੇਤਰ ਪੇਖਤ ਪਰਤਰੇ ਰੂਪਾਤ। ਹੁਣ ਮਿਥਿਆ ਦਾ ਭਾਵ ਹੈਗਾ ਹੈ ਐਵੇਂ ਵਿਅਰਥ, ਫਜ਼ੂਲ, ਕਿਸੇ ਕੰਮ ਨਹੀਂ, ਨੇਤਰ ਅੱਖਾਂ, ਪੇਖਤ ਵੇਖਣਾ, ਪਰ ਪ੍ਰਾਈਸ ਰੂਪਾਦ ਰੂਪ, ਪਰਤਰੇ ਪ੍ਰਾਈ ਇਸਤਰੀ ਦਾ ਰੂਪਾਦ ਰੂਪ। ਹੁਣ ਭਾਵ ਇਹ ਆ ਵੀ ਉਹ ਨੇਤਰ ਕਿਸੇ ਕੰਮ ਨਹੀਂ ਗਏ, ਜੇ ਉਹ ਪ੍ਰਾਈ ਇਸਤਰੀ ਦੇ ਰੂਪ ਵੇਖ ਕੇ ਅਤੇ ਮਨ ਨੂੰ ਮਿਆਲਾ ਕਰਦੇ ਨੇ। ਹੁਣ ਜੇ ਤਾਂ ਅਸੀਂ ਪਾਠ ਕਰਦੇ ਹਾਂ ਸਾਰੇ ਰਲ ਕੇ ਕਰਦੇ, ਬਹੁਤ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਪਰ ਜੇ ਅਸੀਂ ਬਿਨਾਂ ਵਿਚਾਰਿਆਂ ਤੋਂ ਬਿਨਾਂ ਸਮਝ ਦਾ ਪਾਠ ਕਰੀ ਜਾਂਦੇ ਹਾਂ, ਹੁਣ ਜਿਸ ਤਰ੍ਹਾਂ ਇਹ ਇੱਕ ਤੋਂ ਕਿ ਇੱਕ ਪੰਕਤੀ ਆ, ਅਤੇ ਇਸ ਪੰਕਤੀ ਨੂੰ ਮੇਰੇ ਖਿਆਲ ਤੋਂ ਵੀ ਸ਼ਾਇਦ ਜਿੰਨੇ ਪਾਠ ਕਰਦੇ ਆ ਕੁਛ ਹਜ਼ਾਰਾਂ 'ਚ ਇੱਕ ਦਾ ਹੀ ਸਮਝਦਾ ਵੀ ਪਾਠ ਇਹ ਕੀ ਕਰ ਰਹੇ ਹਾਂ, ਬਾਕੀ ਉਸ ਤਰ੍ਹਾਂ ਪਾਠ ਕਰੀ ਜਾ ਰਹੇ, ਜਿਸ ਦਾ ਜੀਵਨ ਸਾਡਾ ਕੋਈ ਫਾਇਦਾ ਨਹੀਂ ਹੁੰਦਾ। ਸੋ ਪਾਠ ਕਰਨਾ ਹੈ, ਕਰਨਾ ਚਾਹੀਦਾ ਹੈ, ਪਰ ਸਮਝ ਕੇ, ਉਹ ਪਹਿਲਾਂ ਸਾਨੂੰ ਚਾਹੀਦਾ ਵੀ ਪਾਠ ਨੂੰ ਸਮਝਣਾ, ਉਹਦੇ ਅਰਥ ਆਉਂਦੇ ਹੋਣ, ਫਿਰ ਉਹਨਾਂ ਉਪਦੇਸ਼ ਧਾਰਨ ਕਰੀਏ, ਫਿਰ ਉਪਦੇਸ਼ਾਂ ਨੂੰ ਕਮਾਈਏ। ਅੱਗੇ ਆਏ ਇਸ ਤਰ੍ਹਾਂ ਹੀ ਅਖੰਡ ਪਾਠਾਂ ਦੀ ਪਰੰਪਰਾ, ਬੜੀ ਸੋਹਣੀ ਗੱਲ ਹੈ, ਅਖੰਡ ਪਾਠ ਕਰਨੇ ਚਾਹੀਦੇ ਆ, ਮਨ ਨੂੰ ਸ਼ਾਂਤੀ ਮਿਲਦੀ ਹੈ, ਪ੍ਰਭੂ ਦਾ ਗਿਆਨ ਮਿਲਦਾ ਹੈ। ਅਸੀਂ ਕਈ ਵਾਰ ਆਪਣੇ ਘਰ ਵਿੱਚ ਵੀ ਕਿਸੇ ਕਾਰਜ ਦੀ ਪੂਰਤੀ ਵਾਸਤੇ ਅਖੰਡ ਪਾਠ ਰਖਾਉਂਦੇ ਹਾਂ, ਪਰ ਹੁੰਦਾ ਕੀ ਹੈ, ਅਖੰਡ ਪਾਠ ਰਖਵਾ ਕੇ 48 ਘੰਟੇ ਉਸ ਕਮਰੇ 'ਚ ਨਹੀਂ ਬੈਠਦੇ, ਜੇਕਰ 10 ਮਿੰਟ ਬੈਠਦੇ ਵੀ ਹਾਂ ਤਾਂ ਸਮਝਣ ਲੱਗਦੀ ਅਸੀਂ ਕੀ ਸੁਣ ਰਹੇ ਹੈਗੇ, ਕਿਉਂਕਿ ਉਹਨੇ ਸਮਝਣ ਦੀ ਯੋਗਤਾ ਨਹੀਂ ਹੈਗੀ। ਬਸ ਅਖੰਡ ਪਾਠ ਦੇ ਭੋਗ ਵੇਲੇ ਸਾਰੇ ਇਕੱਠੇ ਹੁੰਦੇ ਨੇ, ਅਤੇ ਜੋ ਭੋਗ ਵੇਲੇ ਸਲੋਕ ਹੁੰਦੇ, ਜੇ ਉਹੋ ਹੀ ਧਿਆਨ ਨਾਲ ਸੁਣ ਲੈਣ ਜਾਂ ਸਮਝ ਕੇ ਸੁਣ ਲੈਣ, ਤਾਂ ਉਹ ਤਾਂ ਵੀ ਜੀਵਨ ਦਾ ਪਰਿਵਰਤਨ ਹੋ ਜਾਂਦਾ ਹੈ, ਸਮਝੋ ਵੀ ਨਹੀਂ ਹੁੰਦੇ। ਅਖੰਡ ਪਾਠ ਕਰਾਉਣਾ ਚਾਹੀਦਾ ਹੈ, ਪਰ ਆਪਣੇ ਦੇ ਪਹਿਲੂ ਇੰਨੇ ਕੁ ਪਾਤਰਤਾ ਬਣਾਉਣੀ ਚਾਹੀਦੀ ਕਿ ਸਾਨੂੰ ਅਖੰਡ ਪਾਠ ਦੀ ਸਮਝ ਆ ਜਾਏ। ਇਸੇ ਤਰ੍ਹਾਂ ਹੀ ਅਸੀਂ ਵੇਖਦੇ ਹਾਂ ਕਈ ਜਥੇਬੰਦੀਆਂ ਕਿਸੇ ਵੀ ਗੁਰਪੁਰਬ 'ਤੇ ਅਖੰਡ ਪਾਠਾਂ ਦੇ ਲੜੀਆਂ 'ਚ ਲਾਉਂਦੇ ਹਨ, ਕੋਈ 11 ਅਖੰਡ ਪਾਠ, ਕੋਈ 21 ਅਖੰਡ ਪਾਠ, ਕੋਈ 51 ਅਖੰਡ ਪਾਠ, ਕੋਈ 101 ਅਖੰਡ ਪਾਠ। ਬੜੀ ਚੰਗੀ ਗੱਲ ਹੈ, ਦਿਖਾਉਣੇ ਚਾਹੀਦੇ ਨੇ ਹੈਗੇ, ਪਰ ਵੇਖਿਆ ਜਾਵੇ ਜਿਹੜਾ ਵਿਅਕਤੀ
101 ਖੰਡ ਪਾਠ ਦੇ ਪਾਠ ਸੁਣ ਲੈਂਦਾ ਹੈ। ਜੇ ਉਹਨੇ ਬਾਣੀ ਨੂੰ ਸਮਝਿਆ ਨਹੀਂ, ਧਿਆਨ ਨਾਲ ਸੁਣਿਆ ਨਹੀਂ, ਤਾਂ ਉਹ ਆਪਣੇ ਤੋਂ ਝਾਤੀ ਮਾਰਿਆ ਕਿ ਮੈਨੂੰ ਇਹਦਾ ਫਾਇਦਾ ਕੀ ਹੋਇਆ, ਲਾਭ ਕੀ ਹੋਇਆ। ਖੰਡ ਪਾਠ ਰਖਾਓ ਜ਼ਰੂਰ, ਪਰ ਆਪਣੀ ਸੁਣਨ ਦੀ ਪਾਤਰਤਾ ਬਣਾਉਣ ਨਾਲ। ਇਸ ਤਰ੍ਹਾਂ ਇੱਕ ਹੋਰ ਹੈਗਾ ਹੈ, ਸਾਡੇ ਬੜੀ ਸ਼ਰਧਾ ਹੁੰਦੀ ਹੈ ਕਿ ਅਸੀਂ ਅਖੰਡ ਪਾਠ ਦਰਬਾਰ ਸਾਹਿਬ ਅੰਮ੍ਰਿਤਸਰ ਕਰਵਾਈਏ ਅਤੇ ਅਕਾਲ ਤਖਤ ਸਾਹਿਬ ਦੇਸ਼ ਵਿੱਚ ਕਰਵਾਈਏ, ਕਰਵਾਈਦਾ ਉੱਥੇ। ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਬੁੱਕ ਕਰਵਾਉਂਦੀਆਂ ਨੇ। ਹੁੰਦਾ ਕੀ ਹੈ, 4-5 ਸਾਲ ਬਾਅਦ ਜਦੋਂ ਵਾਰੀ ਆਉਂਦੀ ਹੈ ਅਖੰਡ ਪਾਠ, ਜਿਹੜਾ ਅਖੰਡ ਪਾਠ ਦਾ ਭੋਗ ਪਾ ਕੇ ਹੁਕਮਨਾਮਾ ਜੋ ਵਿਦੇਸ਼ ਰਹਿੰਦਾ ਹੈ ਜਾਂ ਦੇਸ਼ ਦੂਰ ਰਹਿੰਦਾ ਕਦੇ, ਉਹਨੂੰ ਹੁਕਮਨਾਮਾ ਭੇਜ ਦਿੰਦੇ ਨੇ, ਉਹ ਵੀ ਅਰਥਾਂ ਤੋਂ ਬਿਨਾਂ ਹੀ। ਸ਼ਰਧਾਲੂ ਸਿੱਖ ਜਿਹੜਾ ਹੈ ਉਸ ਹੁਕਮਨਾਮੇ ਨੂੰ ਸ਼ੀਸ਼ੇ ਬਣਾ ਕੇ ਅਤੇ ਦੀਵਾਰ 'ਤੇ ਟੰਗ ਦਿੰਦਾ ਹੈ, ਉਹਦੇ ਅਰਥ ਵੀ ਨਹੀਂ ਜਾਣਦਾ ਮੈਨੂੰ ਕੀ ਵਿਦੇਸ਼ ਮਿਲਿਆ ਹੈ। ਹੁਣ ਆਪ ਵੀ ਸੋਚੀਏ, ਬੜੀ ਸ਼ਰਧਾ ਨਾਲ ਅਖੰਡ ਪਾਠ ਕਰਵਾਇਆ, ਠੀਕ ਅਖੰਡ ਪਾਠ ਕੀਤਾ ਵੀ ਪਾਠ, ਪਰ ਕਰਵਾਉਣ ਨੂੰ ਫਾਇਦਾ ਕੀ ਹੋਇਆ? ਜੇ ਉਹਨੇ ਉਪਦੇਸ਼ ਇੱਕ ਵੀ ਨਹੀਂ ਸੁਣਿਆ ਤਾਂ ਬਾਣੀ ਦੇ ਉਪਦੇਸ਼ ਸੁਣਨਾ ਤਾਂ ਜੀਵਨ ਸੁਧਰਨਾ ਹੈ, ਨਾਮ ਦੀ ਪ੍ਰਾਪਤੀ ਹੋਣੀ ਹੈ। ਸੋ ਇਹ ਸਾਰੇ ਢੰਗ ਜਿਹੜੇ ਨੇ ਹੈ ਬਹੁਤ ਚੰਗੇ ਨੇ, ਪਰ ਸਾਨੂੰ ਵੀ ਉਹਨੂੰ ਆਪਣੀ ਪਾਤਰਤਾ ਬਣਾਉਣੀ ਚਾਹੀਦੀ ਹੈ ਕਿ ਬਾਣੀ ਨੂੰ ਸਮਝੀਏ, ਜੇ ਬਾਣੀ ਸੁਣੀਏ ਵੀ ਤਾਂ ਸਾਨੂੰ ਸਮਝ ਆ ਜਾਵੇ, ਫਿਰ ਲਾਭ ਹੁੰਦਾ ਹੈ। ਅੱਗੇ ਹੈ ਇਹ ਨਾਮ ਜਿਹੜਾ ਜਪਿਆ ਕਿਵੇਂ ਜਾਵੇ। ਨਾਮ ਜਪਣ ਦੇ ਬਹੁਤ ਢੰਗ ਨੇ। ਸਭ ਤੋਂ ਪਹਿਲਾ ਢੰਗ ਤਾਂ ਹੈ ਰਸਨਾ ਨਾਲ ਜਪਣਾ। ਰਸਨਾ ਨਾਲ ਜਪਦਿਆਂ ਹੋਇਆਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੋ ਅਸੀਂ ਬੋਲਦੇ ਹਾਂ ਸਾਡੇ ਕੰਨ ਨੂੰ ਸੁਣਨ ਵੀ, ਜੇ ਕੰਨ ਸੁਣਦੇ ਨਹੀਂ ਤਾਂ ਫਿਰ ਤਾਂ ਉਹ ਗੱਲ ਹੈ। ਜਿਸ ਤਰ੍ਹਾਂ ਸੁਲਤਾਨਪੁਰ ਸਾਹਿਬ ਨਵਾਬ ਅਤੇ ਕਾਜੀ ਨਵਾਜ਼ ਪੜ੍ਹਦੇ ਸੀ, ਮੂੰਹ ਨਾਲ ਨਵਾਜ਼ ਪੜ੍ਹੀ ਜਾਂਦੇ ਸਰੀਰ ਦੇ ਨਾਲ, ਇੱਕ ਦਾ ਮਨ ਜਿਹੜਾ ਹੈ ਉਹ ਘਰ ਘੋੜੀ ਸੂਈ ਸੂਈ ਦੇ ਵਛੇਰੀ ਵੱਲ ਸੀ ਅਤੇ ਦੂਜੇ ਦਾ ਉਹ ਘੋੜੇ ਦਾ ਵਪਾਰ ਕਰ ਰਿਹਾ ਸੀ ਬਾਹਰ। ਸੋ ਜਦੋਂ ਅਸੀਂ ਰਸਨਾ ਨੂੰ ਨਾਮ ਜਪਣਾ ਹੈ ਸਾਡੇ ਕੰਨਾਂ ਨੂੰ ਸੁਣਨਾ ਚਾਹੀਦਾ ਹੈ, ਸੁਣ ਕੇ ਫਿਰ ਵਿਚਾਰੀਏ ਉਪਦੇਸ਼ ਲਈ ਕਿਹੜੇ ਕਿਹੜੇ ਉਪਦੇਸ਼ ਨੇ। ਅਗਲਾ ਢੰਗ ਹੈ ਕੰਨਾਂ ਨਾਲ ਸੁਣਨਾ। ਕਈ ਵਾਰ ਪਰਿਵਾਰ 'ਚ ਬੈਠ ਕੇ ਗੁਰਦੁਆਰਾ ਸਾਹਿਬ ਜਾ ਕੇ ਸਾਧ ਸੰਗਤ ਵਿੱਚ ਇੱਕ ਜਣਾ ਪਾਠ ਕਰਦਾ ਹੁੰਦਾ ਹੈ, ਬਾਕੀ ਪਾਠ ਸੁਣਦੇ ਹੁੰਦੇ ਆ। ਹੁਣ ਪਾਠ ਸੁਣਨ ਲੱਗੇ ਵੀ ਸਾਨੂੰ ਚਾਹੀਦਾ ਹੈ ਕਿ ਉਹ ਪਾਠ ਨੂੰ ਸਮਝੀਏ ਅਤੇ ਮਨ ਜਿਹੜਾ ਉਹ ਪਾਠ ਵੱਲ ਰੱਖੀਏ, ਧਿਆਨ ਜਿਹੜਾ ਉਹ ਪਾਠ ਵੱਲ ਸੁਣਨ ਵਾਲੇ ਹੋਵੇ ਸਾਡਾ। ਕਈ ਵਾਰ ਤਾਂ ਇਹ ਹੁੰਦਾ ਹੈ ਬੈਠੇ ਅਸੀਂ ਸਾਧ ਸੰਗਤ ਵਿੱਚ ਹੁੰਦੇ ਹਾਂ, ਬੈਠੇ ਗੁਰਦੁਆਰਾ ਸਾਹਿਬ ਅੰਦਰ ਹੁੰਦੇ ਹਾਂ, ਪਰ ਮਨ ਜਿਹੜਾ ਹੈ ਉਹ ਬਾਹਰ ਦੁਕਾਨ 'ਚ ਲਾਉਂਦਾ ਹੁੰਦਾ ਹੈ। ਮਨ ਜਿਹੜਾ ਸੋਚਦਾ ਹੈ ਮੈਂ ਦੁਕਾਨ 'ਚ ਬੈਠਾ ਹੈ, ਗਾਹਕ ਆਇਆ ਹੈ, ਚੀਜ਼ ਉਹਨੇ ਮੰਗੀ ਹੈ, ਮੈਂ 100 ਰੁਪਇਆ ਦੱਸਿਆ ਹੈ, ਉਹਨੇ 50 ਦੱਸੇ ਆ, ਹੌਲੀ ਹੌਲੀ 75 ਤਾਂ ਸੌਦਾ ਹੋ ਗਿਆ ਹੈ, ਫਿਰ ਕਿਤੇ ਵਿਚਾਰੋ ਜਗ੍ਹਾ ਫਿਰ ਵੀ ਖਟਿਆ ਕੋਈ ਨਾ ਕੁਛ, ਥੋਕ ਮਾਲ 'ਚ ਬੜਾ ਘੱਟ ਰੇਟ 'ਤੇ ਆਈ ਸੀ, ਫਿਰ ਵੀ ਲਾਭ ਹੋ ਗਿਆ। ਸੋ ਇਸ ਤਰ੍ਹਾਂ ਬਾਣੀ ਸੁਣਦੇ ਹੋਏ ਮਨ ਨੂੰ ਆਪਣੇ ਧਿਆਨ ਰੱਖਣਾ ਹੈ ਵੀ ਮਨ ਬਾਹਰ ਭੱਜਿਆ ਨਾ। ਫਿਰ ਅਗਲਾ ਢੰਗ ਹੈ ਨਾਮ ਜਪਣ ਦਾ, ਕੀਰਤਨ ਕਰਨਾ। ਰਾਗ ਅਨੁਸਾਰ ਸਾਜ ਅਨੁਸਾਰ ਜੋ ਬਾਣੀ ਦਾ ਬਾਣੀ ਪੜ੍ਹੀ ਜਾਂਦੀ ਹੈ, ਗਾਈ ਜਾਂਦੀ ਹੈ, ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਉਸਨੂੰ ਕੀਰਤਨ ਕਿਹਾ ਜਾਂਦਾ ਹੈ। ਕੀਰਤਨ ਜਿਹੜਾ ਹੈ ਉਹ ਬੜਾ ਢਰਾ ਕੇ ਸਹਿਜ ਸਹਿਜ ਹੁੰਦਾ ਹੈ ਅਤੇ ਸਰੋਤਿਆਂ ਨੂੰ ਸਮਝ ਆ ਜਾਂਦੀ ਹੈ। ਇਸ ਨਾਲ ਕੀਰਤਨ ਕਰਨ ਵਾਲੇ ਨੂੰ ਆਨੰਦ ਪ੍ਰਾਪਤ ਹੁੰਦਾ ਹੈ, ਰਸ ਹੁੰਦਾ ਮਿਲਦਾ ਹੈ ਅਤੇ ਸਰੋਤਿਆਂ ਨੂੰ ਮਿਲਦਾ ਹੈ। ਇਸ ਕਰਕੇ ਕੀਰਤਨ ਨੂੰ ਮੋਹਲੇਧਾਰ ਮੀਂਹ ਨਾਲ ਤੁਲਨਾ ਦਿੱਤੀ ਜਾਂਦੀ ਹੈ। ਇਸ ਮੋਹਲੇਧਾਰ ਮੀਂਹ ਪੈਂਦਾ ਹੈ, ਪਾਣੀ ਬਹੁਤ ਇਕੱਠਾ ਹੋ ਜਾਂਦਾ ਹੈ।
ਪਰ ਇਹਦੇ 'ਚ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਕੀਰਤਨ ਕਰਨ ਵਾਲਿਆਂ ਨੂੰ ਆਪਣੇ ਸਾਜ਼ਾਂ ਦੀ ਆਵਾਜ਼ ਜਿਹੜੀ ਉਹ ਆਪਣੀ ਆਵਾਜ਼ ਨਾਲ ਉੱਚੀ ਨਿਗਰਾਨੀ ਹੋਣੀ ਚਾਹੀਦੀ, ਆਪਣੀ ਆਵਾਜ਼ ਉੱਚੀ ਅਤੇ ਸਾਜ਼ਾਂ ਦੀ ਆਵਾਜ਼ ਘੱਟ, ਤਾਂ ਕਿ ਸਰੋਤਿਆਂ ਨੂੰ ਸਮਝ ਆ ਜਾਵੇ ਅਤੇ ਨਾਲ ਸਮਝ ਕੇ ਕੀਰਤਨ ਕਰਨ ਵਾਲਿਆਂ ਨੂੰ ਬਾਣੀ ਦਾ ਗਿਆਨ ਹੋਣਾ ਚਾਹੀਦਾ ਹੈ ਅਤੇ ਕੀਰਤਨ ਸੁਣਨ ਵਾਲੇ ਵੀ ਸਮਝ ਸਕਣ। ਹੁਣ ਕੁਝ ਇੱਕ ਉਦਾਹਰਨ ਦੇਵਾਂ, ਇੱਕ ਪੰਕਤੀ ਹੈ ਉਹਦੇ ਆਮ ਤੌਰ 'ਤੇ ਸੁਣਨ ਵਾਲੇ ਅਰਥ ਸਪਸ਼ਟ ਹੋ ਜਾਂਦੇ ਹੈ। ਉਹਦਾ ਹੈ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ। ਇਹਦਾ ਭਾਵ ਇਹ ਹੈ ਕਿ ਭੈ ਦੇ ਚਰਨ ਬਣਾਉਣੇ ਆ, ਪ੍ਰਭੂ ਦੇ ਭੈਣ ਦਾ ਰੜਾ ਹੈ, ਕਰ ਭਾਵ ਕੇ ਪ੍ਰੇਮ ਦੇ ਹੱਥ ਪ੍ਰੇਮ ਕਰਨਾ ਪ੍ਰਭੂ ਨਾਲ, ਲੋਇਨ ਸੁਰਤ ਕਰੇ ਅੱਖਾਂ ਉਹ ਸੁਰਤ ਟਿੱਕੀ ਹੋਣੀ ਚਾਹੀਦੀਆਂ, ਉਹਨੇ ਸੁਰਤ ਬਣਾਉਣਾ ਹੈ। ਪਰ ਕਈ ਵਾਰ ਇਹ ਹੁੰਦਾ ਹੈ, ਅਸੀਂ ਕਈ ਵਾਰ ਕੋਈ ਪਾਠੀ ਸਿੰਘ ਦਾ ਪਾਠ ਕਰਦੇ ਹੋਏ ਸੁਣਿਆ ਹੈ, ਕਈ ਕੀਰਤੀ ਸਿੰਘ ਵੀ ਇਸ ਤਰ੍ਹਾਂ ਕਈ ਜਿਹੜਾ ਜੋ ਗਿਆਨ ਨਾ ਹੋਵੇ ਅਰਥਾਂ ਦਾ ਉਹਦੇ ਇਸ ਤਰ੍ਹਾਂ ਪੜ੍ਹ ਲੈਂਦੇ ਨੇ, ਭੈ ਕੇ ਚਰਨ ਕਰ ਇੱਥੇ ਠਰਾਉ ਕਰਦੇ ਨੇ, ਭਾਵ ਕੇ ਲੋਇਣ ਸੁਰਤ ਕਰੇ, ਇਸ ਅਰਥ ਹੀ ਹੋਰ ਹੋ ਜਾਂਦੇ ਆ ਅਤੇ ਸੁਰਤ ਜਿਹੜੀ ਇਕੱਲੀ ਰਹਿ ਜਾਂਦੀ ਹੈ, ਸੁਰਤ ਨੂੰ ਕੀ ਬਣਾਉਣਾ ਹੈ। ਸੋ ਯਤਨ ਕਰਨਾ ਚਾਹੀਦਾ ਹੈ। ਕੀਰਤਨ ਕਰਨ ਵਾਲੇ ਸਿੰਘ ਬੜੇ ਮਹਾਨ ਨੇ, ਬਾਣੀ ਦਾ ਕੀਰਤਨ ਕਰਦੇ ਲੋਕਾਂ ਨੂੰ ਸੁਣਾਉਂਦੇ ਨੇ, ਉਹਨੇ ਹੋਰ ਥੋੜ੍ਹਾ ਉਪਰਾਲਾ ਕਰਨ ਅਤੇ ਅਰਥ ਸਮਝ ਕੇ ਕਰ, ਅਰਥ 'ਚ ਸਮਝਿਆ ਹੁਣ ਫਿਰ ਬੋਲਣ ਲੱਗੇ ਸਪਸ਼ਟ ਹੋ ਜਾਂਦੇ ਨੇ ਅਤੇ ਸਰੋਤੇ ਨੇ ਵਿਰਾਸ ਆਉਂਦਾ ਹੈ। ਅੱਗੇ ਢੰਗ ਹੈ ਕਥਾ ਕਰਨ ਦਾ, ਕਥਾ ਵਿੱਚ ਕਥਾ ਵਾਚਕ ਜਿਹੜੇ ਆ ਉਹ ਬਾਣੀ ਦੇ ਅਰਥ ਕਰਦਾ ਹੈ, ਕਿਸੇ ਸਿਧਾਂਤ ਦੇ ਕਿ ਸ਼ਬਦ ਦੇ ਅਰਥ ਕਰਨ ਲੱਗਿਆ ਉਹ ਬਾਣੀ ਦੀਆਂ ਹੋਰ ਤੁਕਾਂ ਵੀ ਨਾਲ ਦੱਸਦਾ ਹੈ, ਗੁਰੂ ਸਾਹਿਬਾਂ ਦੀਆਂ ਸਾਖੀਆਂ ਵੀ ਦੱਸਦਾ ਹੈ, ਸਿੱਖ ਇਤਿਹਾਸ ਵਿੱਚ ਵੀ ਸਾਖੀਆਂ ਦੱਸਦਾ ਹੈ। ਇਹਦਾ ਅਰਥ ਜਿਹੜਾ ਬੜਾ ਸਪਸ਼ਟ ਹੋ ਜਾਂਦਾ ਹੈ। ਇਸ ਕਰਕੇ ਹੀ ਕਥਾ ਜਿਹੜੀ ਹੈ ਬਹੁਤ ਚੰਗਾ, ਉਹਦਾ ਅਸਰ ਬੜਾ ਹੁੰਦਾ ਹੈ, ਸਰੋਤੇ ਜਿਹੜੇ ਨੂੰ ਹਰ ਚੀਜ਼ ਦੀ ਸਮਝ ਲੱਗ ਜਾਂਦੀ ਹੈ। ਕਥਾ ਦੀ ਤੁਲਨਾ ਜਿਹੜੀ ਆ ਉਹ ਮੀਂਹ ਦੀ ਕਿਣਮਿਣ ਨਾਲ ਕੀਤੀ ਜਾਂਦੀ ਹੈ। ਕਿਣਮਿਣ ਕੀ ਨਿੱਕਾ ਨਿੱਕਾ ਮੀਂਹ ਹੁੰਦਾ ਹੈ ਜਿਹੜਾ ਧਰਤੀ ਵਿੱਚ ਧੱਸਦਾ ਹੀ ਜਾਂਦਾ ਹੈ, ਮੂਹੇਦਾਰ ਮੀਂਹ ਦਾ ਜੇ ਕਈ ਵਾਰ ਪੈ ਕੇ ਤਾਂ ਨੀਵੇਂ ਥਾਂ ਰੁੜ ਜਾਂਦਾ ਹੈ ਅਤੇ ਉੱਚਾ ਥਾਂ ਜਾਂ ਟਿੱਬੇ ਫਿਰ ਖੁਸ਼ਕ ਰਹਿ ਜਾਂਦੇ ਨੇ, ਪਰ ਜਿਹੜੀ ਕਿਣਮਿਣ ਆ ਉਹ ਧਰਤੀ ਧੱਸਦੀ ਜਾਂਦੀ ਹੈ। ਸੋ ਕਥਾ ਦਾ ਭਾਵ ਇਹ ਆ, ਅਸਰ ਕੀ ਹੁੰਦਾ ਹੈ ਕਿ ਸਰੋਤੇ ਦੇ ਮਨ ਦਾ ਧੱਸਦਾ ਜਾਂਦਾ ਅਰਥ, ਅਰਥ ਸਪਸ਼ਟ ਹੁੰਦੇ ਜਾਂਦੇ ਆ, ਉਹਨਾਂ ਰਸ ਆਉਂਦਾ ਹੈ। ਇਸ ਤਰ੍ਹਾਂ ਅਗਲਾ ਇਹਦਾ ਨਾਮ ਜਪਣ ਦਾ ਢੰਗ ਹੈ ਸਿਮਰਨ ਕਰਨਾ। ਸਿਮਰਨ ਜੋ ਕਰੀਦਾ ਹੈ, ਜਪਜੀ ਸਾਹਿਬ ਸਿਮਰਨ ਕਰਨ ਦੇ ਪਹਿਲੀ ਪਾਸ਼ਟਪਦੀ ਵਿੱਚ ਦੱਸਿਆ ਹੈ ਪ੍ਰਭ ਕੇ ਸਿਮਰਨ ਕਰਕੇ ਮਹਾਨਤਾ ਬੜੀ ਹੈ। ਸੋ ਸਿਮਰਨ ਕਰਨਾ, ਉਹਨੂੰ ਯਾਦ ਕਰਨਾ, ਪ੍ਰਭੂ ਨੂੰ ਯਾਦ ਕਰਨਾ ਚਾਹੀਦਾ ਹੈ। ਅਗਲਾ ਢੰਗ ਹੈ ਸੁਰਤ ਨੂੰ ਸ਼ਬਦ ਵਿੱਚ ਜੋੜਨਾ। ਇਹ ਸ਼ਬਦ ਜਿਹੜੀ ਹੈ ਜਦੋਂ ਅਸੀਂ ਪੜ੍ਹਦੇ ਹਾਂ ਸੁਣਦੇ ਹਾਂ, ਧਿਆਨ ਜਿਹੜਾ ਹੈ ਉਹ ਸ਼ਬਦ ਵੱਲ ਰਹੇ, ਸੁਰਤ ਜੁੜੀ ਹੋਵੇ ਉਹਦੇ ਉਪਦੇਸ਼ਾਂ ਦਾ ਧਿਆਨ ਸਮਝ ਆ ਜਾਂਦੀ ਆ, ਸਿਧਾਂਤਾਂ ਸਮਝ ਆਉਂਦੀ ਆ, ਫਿਰ ਉਹਨੂੰ ਕਮਾਈ ਦੇਵਾ। ਅਗਲਾ ਢੰਗ ਹੈ ਧੰਨਵਾਦ ਕਰਨਾ। ਧੰਨਵਾਦ ਕਰਨ ਨਾਲ ਵੀ ਰੱਬ ਯਾਦ ਆਉਂਦਾ ਹੈ, ਨਾਮ ਜਪਿਆ ਜਾਂਦਾ ਹੈ। ਹੁਣ ਜਿਸ ਤਰ੍ਹਾਂ ਅਸੀਂ ਕੋਈ ਸਾਡਾ ਨਿੱਕਾ ਜਿਹਾ ਰੁਮਾਲ ਡਿੱਪੇ ਜਾਂ ਕੋਈ ਪੈੱਨ ਡਿੱਪੇ, ਕੋਈ ਫੜ ਕੇ ਫੜਾ ਦਿਆ ਤਾਂ ਅਸੀਂ ਕਈ ਵਾਰ ਧੰਨਵਾਦ ਕਰਦੇ ਹਾਂ, ਪਰ ਦੂਜੇ ਬੰਨੇ ਜਿਸ ਦਾਤੇ ਪ੍ਰਭੂ ਨੇ ਸਾਨੂੰ ਅਣਗਿਣਤ ਦਾਤਾਂ ਦਿੱਤੀਆਂ ਨੇ, ਮੰਗਿਆ ਦਿੰਦਾ ਹੈ ਅਤੇ ਬਿਨਾਂ ਮੰਗਿਆ ਦਿੰਦਾ ਹੈ। ਹੁਣ ਸਾਡੇ ਸਰੀਰ ਦੇ ਵੇਖ ਲਈਏ ਕਿੱਡੀ ਵੱਡੀ ਦਾਤ ਹੈ, ਮਨੁੱਖਾ ਜਨਮ ਮਿਲਿਆ ਹੈ, ਸਰੀਰ ਦੇ ਵਿੱਚ ਕਿੱਡੇ ਸੋਹਣੇ ਅੰਗ ਨੇ, ਦਿਲ ਦਿਮਾਗ ਗੁਰਦੇ ਜੋ ਸਾਰੇ ਹੈਗੇ ਆ, ਕਿੱਡੇ ਕੀਮਤੀ ਅੰਗ ਨੇ, ਹਵਾ ਧਰਤੀ ਅੱਗ ਸਾਰੀ ਇਹ ਵੀ ਦਾਤਾਂ ਨੇ, ਉਸ ਨੂੰ ਸਾਨੂੰ ਹਵਾ ਦੀ ਦਾਤ ਦਾ ਪਤਾ ਨਹੀਂ ਲੱਗਦਾ, ਪਰ ਜਦੋਂ ਕਿਤੇ ਬਿਮਾਰ ਬੰਦਾ ਹੋ ਜਾਏ ਨਾ ਅਤੇ ਫਿਰ ਹਸਪਤਾਲ ਦਾਖਲ ਹੋਵੇ
ਫੇਫੜੇ ਕੰਮ ਨਾ ਕਰਨ, ਆਕਸੀਜਨ ਲੈਣ ਦਾ। ਅਤੇ ਉਸ ਵਕਤ ਡਾਕਟਰ ਫਿਰ ਉਹਨੂੰ ਇੱਕ ਸਿਲੰਡਰ ਰਾਹੀਂ ਆਕਸੀਜਨ ਦਿੰਦਾ ਹੈ। ਉਹ ਇੱਕ ਦਿਨ 'ਚ ਹਜ਼ਾਰਾਂ ਰੁਪਈਏ ਦੇਣੇ ਪੈਂਦੇ ਨੇ। ਉਦੋਂ ਸਾਨੂੰ ਪਤਾ ਲੱਗਦਾ ਕਿ ਇਹ ਹਵਾ ਕਿੱਡੀ ਵੱਡੀ ਦਾਤ ਹੈ। ਸੋ ਸਾਨੂੰ ਜਿਹੜਾ ਨਾ ਪ੍ਰਭੂ ਦੇ ਦਾਤਾਂ ਨੂੰ ਚੇਤੇ ਕਰਕੇ ਉਹ ਦਾਤੇ ਨੂੰ ਯਾਦ ਕਰਨਾ ਚਾਹੀਦਾ ਹੈ, ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਇਸ ਧੰਨਵਾਦ ਕਰਨਾ ਜਿਹੜਾ ਹੈ ਉਹ ਵੀ ਨਾਮ ਜਪਣਾ ਹੀ ਆ, ਪ੍ਰਭੂ ਨੂੰ ਯਾਦ ਕਰਨਾ ਹੀ ਆ। ਅਗਲਾ ਟੰਗ ਹੈ ਨਾਮ ਜਪਣ ਦਾ, ਅੰਤਰਜਾਮੇ ਨੂੰ ਚੇਤੇ ਕਰਨਾ। ਪ੍ਰਭੂ ਜਿਹੜਾ ਹੈ ਉਹ ਸਾਡੇ ਦਿਲਾਂ ਦੀ ਜਾਣਦਾ ਹੈ। ਅੰਤਰਜਾਮੀ ਦਾ ਭਾਵ ਸਾਡੇ ਦਿਲ ਦੀ ਗੱਲ ਪੁੱਛਦਾ ਹੈ, ਹਰ ਗੱਲ ਜਾਣਦਾ ਹੈ। ਜਿਸ ਤਰ੍ਹਾਂ ਬਾਹਰ CCTV ਕੈਮਰੇ ਲੱਗੇ ਹੁੰਦੇ ਨੇ ਘਰਾਂ 'ਚ, ਜੇ ਕੋਈ ਬਾਹਰੋਂ ਚੋਰੀ ਕਰਨ ਆਵੇ ਤਾਂ ਉਹਦੀ ਸਾਰੀ ਜਿਹੜੀ ਚੋਰੀ ਕਰਦੇ ਦੀ ਉਹਦੀ ਆਪਣੀ ਤਸਵੀਰ ਵੀ ਆ ਜਾਂਦੀ ਹੈ। ਹੁਣ ਪ੍ਰਭੂ ਜਿਹੜਾ ਅੰਤਰਜਾਮੀ ਹੈ, ਐਡਾ ਵੱਡਾ CCTV ਕੈਮਰਾ ਹੈ, ਇਸ ਤੋਂ ਵੱਧ ਸਕੋ ਵੀ ਸਾਡੇ ਕੀਤੇ ਹੋਏ ਕਰਮਾਂ ਨੂੰ ਤਾਂ ਜਾਣਦਾ ਹੈ, ਸਭ ਕੁਝ ਵੇਖਦਾ ਕੀ ਹੈ। ਪਰ ਜਿਹੜੇ ਅਸੀਂ ਕਰਮ ਕਰਦੇ ਹੀ ਨਹੀਂ ਗਏ, ਅਜੇ ਕਰਨ ਦੀ ਪਲੈਨਿੰਗ ਬਣਾਈ ਹੈ, ਅਜੇ ਸੋਚਿਆ ਮਨ 'ਚ ਧਾਰਿਆ ਹੀ ਹੈ ਵੀ ਅਸੀਂ ਆਹ ਬੁਰਾ ਕੰਮ ਕਰਨਾ ਹੈ ਪਰ ਕੀਤਾ ਨਹੀਂ, ਉਹ ਵੀ ਇਸ ਕੈਮਰੇ ਦੇ ਗੁਪਤ ਆ ਜਾਂਦਾ ਹੈ। ਸੋ ਸਾਨੂੰ ਉਸ ਅੰਤਜਾਮੀ ਪ੍ਰਭੂ ਨੂੰ ਯਾਦ ਕਰਨਾ ਚਾਹੀਦਾ ਹੈ। ਜੇ ਉਹ ਯਾਦ ਕਰਾਂਗੇ ਤਾਂ ਫਿਰ ਅਸੀਂ ਬੁਰੇ ਕਰਮ ਨਾ ਕਰਾਂਗੇ। ਹੁਣ ਕੋਈ ਬੰਦਾ ਚੋਰੀ ਕਰਦਾ ਹੈ, ਵੱਢੀ ਲੈਂਦਾ ਹੈ, ਘੁਟਾਲੇ ਕਰਦਾ ਹੈ, ਜੇ ਅੰਤਜਾਮੀ ਪ੍ਰਭੂ ਨੂੰ ਯਾਦ ਕਰੇ ਤਾਂ ਕਦੇ ਨਹੀਂ ਯਾਦ ਕਰੀ ਕਰੇਗਾ ਇਹ, ਕਿਉਂਕਿ ਸਮਝੇਗਾ ਵੀ ਰੱਬ ਤਾਂ ਮੈਨੂੰ ਸਭ ਕੁਝ ਵੇਖਣ ਡਿਆ ਹੈ, ਇਹ ਕਰਨ ਡਿਆ ਹੈ। ਅੱਗੇ ਹੈ ਪ੍ਰਭੂ ਨੂੰ ਅੰਗ ਸੰਗ ਸਮਝਣਾ। ਹੁਣ ਬਾਣੀ ਦੇ ਬਚਨ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਮੇਰੇ ਸਦਾ ਅੰਗ ਸੰਗ ਰਹਿੰਦਾ ਹੈ। ਪ੍ਰਭੂ ਵੀ ਅੰਦਰ ਜੋਤ ਦੇ ਰੂਪ ਵਿੱਚ ਅੰਦਰ ਆ, ਸਾਡੇ ਅੰਗ ਸੰਗ ਹੈ। ਹੁਣ ਜੇ ਤੁਸੀਂ ਅੰਗ ਸੰਗ ਸਮਝਾਂਗੇ ਸਾਡਾ ਮਨੋਬਲ ਵੱਧ ਜਾਏਗਾ, ਅਸੀਂ ਬੁਰਾਈਆਂ ਨਹੀਂ ਕਰਾਂਗੇ ਕੋਈ ਵੀ। ਹੁਣ ਵੇਖਿਆ ਜਾਵੇ ਮਨੁੱਖਾ ਜਨਮ ਕਿੱਡੀ ਮਹਾਨ ਦਾਤ ਹੈ, ਪਰ ਅਸੀਂ ਜਦੋਂ ਉਹਨੂੰ ਅੰਗ ਸੰਗ ਨਹੀਂ ਸਮਝਦੇ। ਤੁਸੀਂ ਵੇਖਿਆ ਹੋਣਾ ਹੈ ਕਈ ਖਿਡਾਰੀ ਬੜੇ ਜੋਸ਼ੀਲੇ ਹੁੰਦੇ ਨੇ, ਕਈ ਪਹਿਲਵਾਨ ਬੜੇ ਸ਼ਕਤੀਸ਼ਾਲੀ ਹੁੰਦੇ ਨੇ, ਉਹਨਾਂ ਨੇ ਵੀ ਕਈ ਡੌਲਿਆਂ ਦੇ ਵਿੱਚ ਜਾਂ ਗਲਾਂ ਤਵੀਤ ਪਾਏ ਹੁੰਦੇ। ਜੇ ਉਹ ਗੁਰੂ ਨੂੰ ਰੱਬ ਨੂੰ ਅੰਗ ਸੰਗ ਸਮਝਣ ਤਾਂ ਫਿਰ ਕੀ ਹੈ, ਵਹਿਮ ਭਰਮ ਸਾਰੇ ਖਤਮ ਹੋ ਜਾਣ। ਜਦੋਂ ਅੰਗ ਸੰਗ ਨਹੀਂ ਸਮਝਦੇ ਫਿਰ ਭੂਤ ਪ੍ਰੇਤਾਂ ਤੋਂ ਡਰਦੇ ਆ, ਜਦ ਟੂਣਿਆਂ ਡਰਦੇ ਆ, ਇਹ ਪੰਡਿਤ ਜੋ ਰਾਸ਼ੀ ਫਲ ਵਾਲੇ ਭੱਜੇ ਫਿਰਦੇ ਆ, ਇਹ ਜੋ ਵਾਰ ਕੁਵਾਰ ਹੈਗਾ ਹੈ, ਮੰਗਲਵਾਰ ਮਾੜਾ ਹੈ, ਸ਼ਨਿਚਵਾਰ ਮਾੜਾ ਹੈ, ਇਹ ਸ਼ਨਿਚਰ ਗ੍ਰਹਿ ਹੈ, ਇਹ ਮੰਗਲ ਗ੍ਰਹਿ ਆ, ਇਹਨਾਂ ਡਰਦੇ ਫਿਰਦੇ ਆ, ਦੇਹਧਾਰੀ ਗੁਰੂ ਅੱਗੇ ਮੱਥੇ ਟੇਕਦੇ ਫਿਰਦੇ ਹਾਂ। ਸੋ ਜੇ ਅਸੀਂ ਕਿਤੇ ਪ੍ਰਭੂ ਨੂੰ ਅੰਗ ਸੰਗ ਸਮਝੀਏ, ਸਾਡੇ ਅੰਦਰ ਵੱਸਦਾ ਹੈ, ਸਾਨੂੰ ਮਨੁੱਖਾ ਜਨਮ ਦਿੱਤਾ ਹੈ, ਮਨੁੱਖਾ ਜਨਮ ਇਸੇ ਕਰਕੇ ਸਭ ਤੋਂ ਸਰਦਾਰ ਆ। ਕਿੰਨੀਆਂ ਸਹੂਲਤਾਂ ਨੇ, ਸਾਰੀ ਜੂਨਾ ਉਹਦੇ ਵੱਸ ਵਿੱਚ ਨੇ, ਉਹਦਾ ਖਾਣਾ ਪੀਣਾ ਅੰਡਾਉਣਾ, ਕਾਲਜਾਂ ਦਾ ਹਸਪਤਾਲਾਂ ਦਾ ਕਿੰਨੀ ਸਹੂਲਤ ਹੈ। ਪਰ ਸਰਦਾਰ ਹੋ ਗਏ ਵੀ ਫਿਰ ਵੀ ਉਹ ਦੇਵੀ ਦੇਵਤਾ ਪੂਜਾ ਕਰਦਾ ਫਿਰਦਾ ਹੈ, ਮੱਥੇ ਟੇਕਦਾ ਫਿਰਦਾ ਹੈ, ਪੂਤੇ ਪਿਆ ਤੋਂ ਡਰਦਾ ਫਿਰਦਾ ਹੈ। ਜੇ ਉਹ ਆਪਣੇ ਅੰਗ ਸੰਗ ਸਮਝੇ ਤਾਂ ਕਦੀ ਇਸ ਤਰ੍ਹਾਂ ਨਾ ਕਰੇਗਾ, ਡਰ ਨਾ ਕਿਸੇ ਤੋਂ ਆਵੇਗਾ, ਉਹਦਾ ਮਨੋਬਲ ਬਹੁਤ ਉੱਚਾ ਹੋਏਗਾ, ਰੱਬ ਨੂੰ ਯਾਦ ਕਰੇਗਾ। ਇਸ ਅੱਗੇ ਹੈ ਦਿਲ ਨੂੰ ਖੋਜਣਾ। ਹੁਣ ਨਾਮ ਜਿਹੜਾ ਹੈ ਜਾਂ ਪ੍ਰਭੂ ਜਿਹੜਾ ਹੈ ਉਹ ਬਾਹਰ ਨਹੀਂ, ਸਾਡੇ ਅੰਦਰ ਵੱਸਦਾ ਹੈ। ਹੁਣ ਲੱਭਣ ਲਈ ਬਾਹਰ ਨਹੀਂ ਜਾਣਾ ਪੈਂਦਾ, ਭਜਨ ਨੇ ਫਰੀਦਾ ਜੰਗਲ ਜੰਗਲ ਕਿਆ ਪਾਏ ਬਣ ਕੰਡਾ ਮੋੜੇ, ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਸੋ ਇਸ ਤਰ੍ਹਾਂ ਬੰਦੇ ਖੋਜਦੇ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹ ਹੈ। ਜੇ ਰੱਬ ਨੂੰ ਲੱਭਣਾ ਹੈ, ਨਾਮ ਪ੍ਰਾਪਤ ਕਰਨਾ ਹੈ, ਨਾਮ ਜਪਣਾ ਹੈ, ਤਾਂ ਅੰਦਰ ਖੋਜਣਾ ਚਾਹੀਦਾ ਹੈ, ਆਪਣੇ ਅੰਦਰ ਨੂੰ ਖੋਜੋ। ਨਾਮ ਜਪਣ ਦੇ ਹੋਰ ਢੰਗ ਹੈ,
ਉਹਨੂੰ ਕੁਦਰਤ ਵਿੱਚੋਂ ਅਨੁਭਵ ਕਰਨਾ, ਉਸ ਰੱਬ ਦੇ ਨਾਮ ਦੇ ਕੁਦਰਤ ਵਿੱਚੋਂ ਦਰਸ਼ਨ ਕਰਨੇ। ਜਦੋਂ ਅਸੀਂ ਇਹਨੂੰ ਕੁਦਰਤ ਵਿੱਚੋਂ ਦਰਸ਼ਨ ਕਰਾਂਗੇ, ਹਰ ਜੀਵ ਅੰਦਰ ਉਸ ਰੱਬ ਵੱਸਦਾ ਹੋਏ ਵੇਖਾਂਗੇ, ਤਾਂ ਫਿਰ ਸਾਨੂੰ ਭਾਈ ਘਨੱਈਏ ਵਾਂਗੂ ਹਰ ਜੀਵ ਵਿੱਚੋਂ ਪ੍ਰਭੂ ਦੇ ਦਰਸ਼ਨ ਹੋ ਜਾਣਗੇ। ਜਿਸ ਤਰ੍ਹਾਂ ਭਾਈ ਘਨੱਈਏ ਨੂੰ ਫੱਟੜ ਸਿਪਾਹੀਆਂ ਵਿੱਚ ਭਾਵੇਂ ਉਹ ਸਿੱਖ ਹੈ ਭਾਵੇਂ ਮੁਸਲਮਾਨ ਆ, ਗੁਰੂ ਗੋਬਿੰਦ ਸਿੰਘ ਅਤੇ ਨਿਰੰਕਾਰ ਦੇ ਦਰਸ਼ਨ ਹੁੰਦੇ ਸਨ। ਸੋ ਇਸ ਤਰ੍ਹਾਂ ਸਾਨੂੰ ਜਿਹੜਾ ਨਾ ਉਹ ਉਹਨੂੰ ਕੁਦਰਤ ਵਿੱਚੋਂ ਤੱਕਣਾ ਚਾਹੀਦਾ ਹੈ ਵੀ ਕੁਦਰਤ ਵਿੱਚ ਰੱਬ ਵੱਸਦਾ ਹੈ, ਇਹੋ ਨਾਮ ਜਪਣਾ ਹੈ। ਇਸ ਤਰ੍ਹਾਂ ਅੱਗੇ ਹੈ ਵੀ ਸਾਨੂੰ ਇਹ ਸੰਸਾਰ ਜਿਹੜਾ ਨਾ ਉਹਨੂੰ ਦੂਰਦਰਸ਼ੀ ਦਾ ਵੇਖਣਾ ਚਾਹੀਦਾ ਹੈ। ਦੂਰਦਰਸ਼ੀ ਕੀ ਹੈ? ਦੂਰਦਰਸ਼ੀ ਇਹ ਹੈ ਜਿਸ ਤਰ੍ਹਾਂ ਅਸੀਂ ਐਨਕ ਕਾਲੀ ਲਾਲੀਏ ਸਾਨੂੰ ਸੰਸਾਰ ਕਾਲਾ ਦਿਖਦਾ ਹੈ, ਇਹ ਹਰੀ ਲਾਲੀਏ ਹਰਿਆ ਦਿਸਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਇਸ ਦ੍ਰਿਸ਼ੀ ਨਾਲ ਵੇਖਾਂਗੇ ਵੀ ਇਹ ਦੁਨੀਆ ਵਿੱਚ ਨਿਰੰਕਾਰ ਵੱਸਦਾ ਹੈ, ਹਰ ਜੀਵਨ ਨੂੰ ਉਹਦੀ ਜੋਤ ਹੈ, ਸਾਡਾ ਕੋਈ ਦੁਸ਼ਮਣ ਨਹੀਂ ਰਹਿ ਜਾਏਗਾ। ਅਸੀਂ ਜਿੰਨੇ ਹਿੰਦੂ ਮੁਸਲਮਾਨ ਸਿੱਖ ਇਸਾਈ ਸਾਰੇ ਜਿਹੜੇ ਭਰਾ ਭਰਾ ਵਾਂਗੂ ਰਹਿਣਗੇ, ਸਾਰੇ ਕਿਤੇ ਭੈਣ ਭਰਾ ਦੇ ਮਿੱਤਰ ਵਾਂਗੂ ਰਹਿਣਗੇ। ਸੋ ਇਹ ਹੈ ਦੂਰਦਰਸ਼ ਹੈ। ਇਸ ਤਰ੍ਹਾਂ ਹੀ ਹੋਰ ਢੰਗ ਹੈ ਵਾਹਿਗੁਰੂ ਗੁਰਮੰਤਰ ਯਾਦ ਕਰਨਾ, ਚੰਗੀ ਗੱਲ ਹੈ, ਨਾਮ ਦਾ ਰੂਪ ਹੈ ਵਾਹਿਗੁਰੂ ਗੁਰਮੰਤਰ, ਯਾਦ ਕਰਨਾ ਚਾਹੀਦਾ ਹੈ, ਜਪਣਾ ਚਾਹੀਦਾ ਹੈ, ਉੱਠਦੇ ਬੈਠਦੇ ਯਾਦ ਹੋ ਸਕਦਾ ਹੈ। ਪਰ ਇਹ 'ਚ ਇੱਕ ਗੱਲ ਖਿਆਲ ਰੱਖਣੀ ਆ, ਕਈ ਅਸੀਂ ਇਹੋ ਜਿਹੇ ਅਗਿਆਨਤਾ ਵਾਲੇ ਤੁਰ ਪੈਂਦੇ ਹਾਂ ਕਿ ਇਕੱਲਾ ਵਾਹਿਗੁਰੂ ਵਾਹਿਗੁਰੂ ਜਪੀ ਜੋ ਬਾਣੀ ਪੜ੍ਹਨ ਦੀ ਲੋੜ ਨੇ, ਅਤੇ ਕਈ ਵਾਰ ਵਾਹਿਗੁਰੂ ਐਡੀ ਉੱਚੀ ਉੱਚੀ ਪੜ੍ਹੀ ਤੇਜ਼ੀ ਪੜ੍ਹੀ ਜਾਂਦੇ ਵੀ ਕੋਈ ਨਾ ਰਸ ਨਹੀਂ ਆਉਂਦਾ ਆਪ ਨੂੰ, ਨਾ ਕਿਸੇ ਸੁਣਨ ਵਾਲੇ ਨੂੰ। ਸੋ ਵਾਹਿਗੁਰੂ ਜਪੋ, ਨਾਮ ਨਾਲ ਪਿਆਰ ਪਾਓ, ਪਰ ਨਾਲ ਬਾਣੀ ਜ਼ਰੂਰ ਪੜ੍ਹਨੀ ਹੈ, ਬਾਣੀ ਪਤਾ ਲੱਗਦਾ ਹੈ ਵੀ ਇਹ ਮਨੁੱਖ ਕੀ ਆ, ਕੀ ਲੈਣ ਆਇਆ ਹੈ, ਇਹਨੇ ਕਿਵੇਂ ਰੱਬ ਨੂੰ ਪ੍ਰਾਪਤ ਕਰਨਾ ਹੈ, ਰੱਬ ਦੇ ਗੁਣ ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ ਧਾਰਨ ਕਰਨੇ, ਸਾਰਾ ਬਾਣੀ ਤੋਂ ਗਿਆਨ ਹੁੰਦਾ ਹੈ। ਇਸ ਤਰ੍ਹਾਂ ਨਾਮ ਜਪਣ ਦਾ ਅਗਲਾ ਢੰਗ ਹੈ ਕਿਰਤ ਕਰਦਿਆਂ ਨਾਮ ਜਪਣਾ। ਕਈਆਂ ਸਾਨੂੰ ਭੁਲੇਖਾ ਇਹ ਆ ਵੀ ਨਾਮ ਜਪਣਾ ਹੋਵੇ ਸਾਰੇ ਕੰਮ ਛੱਡ ਕੇ ਬੈਠ ਜਾਓ, ਕਿਸੇ ਭੋਰੇ 'ਚ ਬਹਿ ਕੇ ਅੰਦਰ ਬਹਿ ਕੇ ਨਾਮ ਜਪੀ ਜਾਓ। ਪਰ ਨਾਮ ਤਾਂ ਜਿਹੜਾ ਹੈ ਉਹ ਕਿਰਤ ਕਰਦਿਆਂ ਵੀ ਜਪਿਆ ਜਾ ਸਕਦਾ ਹੈ। ਅਸੀਂ ਭਗਤ ਤਰਲੋਚਨ ਦੇ ਨਾਮ ਦੇਵੀ ਦੀ ਗੱਲਬਾਤ ਸੁਣਦੇ ਹਾਂ। ਭਗਤ ਤਰਲੋਚਨ ਨਾਮਦੇਵ ਦਾ ਮਿੱਤਰ ਸੀ, ਇੱਕ ਵਾਰ ਮਿਲਣ ਆਇਆ, ਵੇਖਿਆ ਵੀ ਨਾਮਦੇਵ ਜਿਹੜੇ ਆ ਉਹਦੇ ਕੱਪੜੇ ਵਾਲੇ ਰੁੱਝਿਆ ਹੋਇਆ ਵਾ, ਨਾਮ ਨਹੀਂ ਜਪਦਾ। ਭਗਤ ਨਾਮਦੇਵ ਜੀ ਨੇ ਕਿਹਾ, ਨਾਮਦੇਵ ਤੁਸੀਂ ਤਾਂ ਮਾਇਆ 'ਚ ਫਸ ਗਏ ਜੇ, ਰੱਬ ਦਾ ਨਾਮ ਜਪਿਆ ਕਰੋ। ਨਾਮਦੇਵ ਨੇ ਪਤਾ ਕੀ ਕਿਹਾ ਸੀ? ਤੈਨੂੰ ਪਤਾ ਹੀ ਆ, ਨਾਮਾ ਕਹੇ ਤਾਂ ਲੋਚਣਾ ਮੁੱਖ 'ਤੇ ਆਰਾਮ ਸੰਭਾਲ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸੋ ਜੋ ਨਾਮ ਜਪਣਾ ਸੀ ਕੰਮ ਕਰਦਿਆਂ ਕਿਰਤ ਕਰਦਿਆਂ ਹੋਇਆਂ ਨਾਲ ਨਾਲ ਨਾਮ ਜਪਣਾ ਚਾਹੀਦਾ, ਤੁਰਦਿਆਂ ਫਿਰਦਿਆਂ ਬੈਠਦਿਆਂ ਉੱਠਦਿਆਂ ਸੌਂਦਿਆਂ ਹਰ ਸਮੇਂ ਨਾਮ ਜਪੋ। ਅਗਲਾ ਹੈ ਨਾਮ ਜਪਣ ਦਾ ਢੰਗ, ਨਾਮ ਪ੍ਰਾਪਤ ਕਰਨ ਦਾ, ਮਨ ਨੂੰ ਪਵਿੱਤਰ ਕਰਨਾ। ਮਨ ਜਿਹੜਾ ਹੈ ਕੀ ਹੈ? ਬਾਣੀ ਦੇ ਵਚਨ ਹਨ, ਤਨ ਮੈਂ ਮਨੁਆ ਮਨ ਮੈਂ ਸਾਚਾ। ਇਸ ਤਨ ਦੇ ਵਿੱਚ ਸਰੀਰ ਦੇ ਵਿੱਚ ਮਨ ਆ, ਅਤੇ ਮਨ ਅੰਦਰ ਉਹ ਸੱਚਾ ਪ੍ਰਭੂ ਰਹਿੰਦਾ ਹੈ ਜਿਹਦਾ ਹੀ ਨਾਮ ਜਪਣਾ ਹੈ। ਮਨ ਤਾਂ ਹੈ ਆਪ ਜੋ ਸਰੂਪ ਆ, ਵਚਨ ਹਨ ਮਨ ਤੋਂ ਜੋ ਸਰੂਪ ਹੈ ਆਪਣਾ ਮੂਲ ਪਛਾਣ। ਪਰ ਮਨ ਕੀ ਹੈ?
ਇਹ ਜੇ ਤਾਂ ਥੋੜ੍ਹਾ ਵਿਸਾਰ ਦੇ ਦੇਣਾ ਪ੍ਰਭੂ ਨੂੰ। ਫਿਰ ਜਨਮ ਜਨਮ ਇਸ ਮਨ ਕੋ ਮਲ ਲੱਗ ਗਈ, ਕਾਲਾ ਹੋਆ ਸਿਆ, ਕਈਆਂ ਜਨਮਾਂ ਦੀ ਮੈਲ ਲੱਗ ਕੇ ਤਾਂ ਕਾਲਾ ਸਿਆ ਹੋ ਜਾਂਦਾ ਹੈ। ਹੁਣ ਇਹਦੀ ਮੈਲ ਕਿਹੜੀ ਆ? ਆਹ ਧਰਤੀ ਦੀ ਮੈਲ ਨਹੀਂ, ਇਹ ਤਾਂ ਮੈਲ ਹੈ ਪੰਜ ਵਿਕਾਰਾਂ ਦੀ, ਇਹ ਮੈਲ ਹੈ ਔਗੁਣਾਂ ਦੀ, ਅਨਿੰਦਿਆ, ਚੁਗਲੀ, ਠੱਗੀ, ਵੱਡੀ, ਬੇਈਮਾਨੀ ਸਾਰੇ। ਇਹ ਮੈਲ ਹੈ ਵਿਮਾ ਪਰਮਾ ਦੀ, ਇਹ ਮੈਲ ਹੈ ਕਰਮਕਾਂਡਾਂ ਦੀ, ਇਹ ਮੈਲ ਹੈ ਮਾਇਆ ਦੀ, ਤ੍ਰਿਸ਼ਨਾ ਦੀ, ਦੁਬਧਾ ਦੀ, ਕਮਤ, ਕਬੁੱਧ। ਇਸ ਮੈਲ ਦੇ ਨਾਲ ਮਨ ਜਿਹੜਾ ਮੈਲਾ ਹੋ ਜਾਂਦਾ। ਹੁਣ ਮਨ ਦੀ ਸਥਿਤੀ ਕੀ ਹੈਗੀ ਹੈ? ਮਨ ਜਿਹੜਾ ਹੈ ਵਿਚਕਾਰ ਹੈ, ਇੱਕ ਬੰਨੇ ਨਿਰੰਕਾਰ ਹੈ, ਦੂਜੇ ਬੰਨੇ ਸੰਸਾਰ ਹੈ। ਜਿਸ ਤਰ੍ਹਾਂ ਤਨਮੈ ਮਨੁਆ ਮਨਮੈ ਸਾਚਾ, ਇਹ ਸਰੀਰ ਦੇ ਅੰਦਰ ਮਨ ਆ ਹਿਰਦੇ ਵਿੱਚ, ਅਤੇ ਮਨ ਦੇ ਅੰਦਰ ਗਾ ਨਿਰੰਕਾਰ ਰਹਿੰਦਾ ਹੈ। ਹੁਣ ਮਨ ਦੀਆਂ ਦੋ ਸਥਿਤੀਆਂ ਹੋ ਜਾਂਦੀਆਂ। ਜੇ ਤਾਂ ਮਨ ਸੰਸਾਰ ਵੱਲ ਝੁਕਦਾ ਹੈ, ਭਾਵ ਸਰੀਰ ਵੱਲ ਝੁਕਦਾ ਹੈ, ਅਤੇ ਸਰੀਰ ਦੇ ਵਿੱਚ ਜਿੱਥੇ ਚੰਗੀ ਚੰਗੀਆਂ ਦਾਤਾਂ ਨੇ ਉੱਥੇ ਪੰਜ ਵਿਕਾਰ ਵੀ ਸਰੀਰ 'ਚ ਨੇ, ਔਗ ਵੀ ਸਾਡੇ ਸਰੀਰ 'ਚ ਨੇ, ਵਹਿਮ ਪਰਮ, ਕਰਮ ਕਾਂਡ, ਮਾਇਆ ਦੀ ਤ੍ਰਿਸ਼ਨਾ ਸਭ ਸਰੀਰ 'ਚ ਨੇ। ਫਿਰ ਇਹ ਮਨ ਵਿਕਾਰੀ ਹੋ ਜਾਂਦਾ ਹੈ, ਇਹਨਾਂ ਦੀ ਮੈਲ ਦੇ ਨਾਲ ਉਹ ਮੈਲਾ ਹੋ ਜਾਂਦਾ ਹੈ, ਅਤੇ ਮੈਲਾ ਹੁੰਦਾ ਸਿੱਟਾ ਵੀ ਨਿਕਲਦਾ ਹੈ, ਵਾਸ਼ਨਾਵਾਂ ਦੇ ਕਾਮਨਾਵਾਂ ਦੇ ਅਧੀਨ ਫਿਰ ਜੂਨਾ ਭੋਗਦਾ ਰਹਿੰਦਾ ਹੈ, ਅਤੇ ਆਵਾਗਮਨ ਦੇ ਸੰਸਾਰ ਵਿੱਚ ਚੱਕਰ 'ਚ ਫਸ ਜਾਂਦਾ ਹੈ। ਹੁਣ ਜੇ ਇਹੋ ਮਨ ਜਿਹੜਾ ਹੈ ਆਪਣੇ ਅੰਦਰ ਵਸਦੇ ਨਿਰੰਕਾਰ ਵੱਲ ਝੁਕਦਾ ਹੈ, ਫਿਰ ਨਿਰੰਕਾਰ ਨੂੰ ਯਾਦ ਕਰਨ ਲੱਗ ਪੈਂਦਾ ਹੈ। ਨਿਰੰਕਾਰ ਨੂੰ ਯਾਦ ਕਰਦਾ ਹੋਇਆ ਉਸ ਪ੍ਰਭੂ ਦੇ ਗੁਣ ਧਾਰਨ ਕਰਦਾ ਹੈ। ਹੁਣ ਜਿਸ ਤਰ੍ਹਾਂ ਗੁਣ ਧਾਰਨ ਕਰਨਾ ਜੇਕਰ ਨਾਮ ਜਪਣਾ ਹੈ, ਮਿਸਾਲ ਦੇ ਤੌਰ 'ਤੇ ਇੱਕ ਉਦਾਹਰਣ ਦਿੰਦੇ ਹਾਂ, ਜਿਹਦੇ ਸਮਝ ਲੱਗ ਜਾਏਗੀ ਵੀ ਇਹ ਗੁਣ ਧਾਰਨ ਕਿਤਨਾ ਕਰਨੇ ਆ, ਕਿਵੇਂ ਰਾਮ ਨਾਮ ਜਪਣਾ ਹੈ। ਮੰਨ ਲਓ ਇੱਕ ਬਾਲਟੀ ਪਾਣੀ ਦੀ ਪਈ ਆ, ਇੱਕ ਗਲਾਸ ਪਾਣੀ ਦਾ ਲਿਆ ਹੈ, ਉਹ ਗਲਾਸ ਪਾਣੀ ਬਾਲਟੀ ਪਾਣੀ ਸੁੱਟ ਦਿੱਤਾ ਹੈ, ਉਹ ਦੋਵੇਂ ਪਾਣੀ ਇੱਕ ਵਿੱਕ ਹੋ ਜਾਣਗੇ। ਕਿਉਂ ਹੋਏ ਨੇ? ਉਹ ਜਿਹੜਾ ਪਾਣੀ ਵਾਲਾ ਗਲਾਸ ਆ, ਦੂਜੇ ਬਣੇ ਬਾਲਟੀ ਪਏ, ਇਹ ਦੋਵੇਂ ਪਾਣੀ ਇੱਕੋ ਜਿਹੇ ਨੇ, ਇਸ ਵਾਸਤੇ ਇੱਕ ਵਿੱਕ ਹੋ ਗਏ ਨੇ। ਹੁਣ ਦੂਜੇ ਬਣੇ ਲਓ ਬਾਲਟੀ ਪਾਣੀ ਵਿੱਚ ਦੋ ਚਾਰ ਤੁਪਕੇ ਇੱਕ ਤੇਲ ਦੇ ਸੁੱਟ ਦਿੰਦੇ ਆ, ਤੇਲ ਕਦੀ ਮਿਕਸ ਨਹੀਂ ਹੁੰਦਾ, ਉੱਪਰ ਤਰਦਾ ਰਹਿੰਦਾ ਹੈ। ਕਿਉਂ ਨਹੀਂ ਨਾਲ ਮਿਕਸ ਹੋਇਆ ਤੇਲ? ਕਿਉਂ ਨਹੀਂ ਰਲਿਆ? ਕਿਉਂਕਿ ਤੇਲ ਦੇ ਗੁਣ ਹੋਰ ਨੇ, ਪਾਣੀ ਦੇ ਗੁਣ ਹੋਰ ਨੇ। ਇਸੇ ਤਰ੍ਹਾਂ ਹੀ ਜਦੋਂ ਮਨ ਜਿਹੜਾ ਹੈ ਉਹ ਪ੍ਰਭੂ ਦੇ ਗੁਣ ਧਾਰਨ ਕਰਦਾ ਹੈ, ਨਿਰੰਕਾਰ ਵੱਲ ਝੁਕਦਾ ਹੈ, ਨਿਰੰਕਾਰ ਦੇ ਗੁਣ ਅੰਦਰ ਧਾਰਨ ਕਰ ਲੈਂਦਾ ਹੈ, ਫਿਰ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ, ਇਹ ਸਿੱਟਾ ਕੇ ਨਿਕਲਦਾ ਹੈ। ਜਿਉਂਦਾ ਜੀ ਬੰਦਾ ਆਇਆ ਗੁਰਮੁਖ ਬਣ ਜਾਂਦਾ ਹੈ, ਜਿਉਂਦੇ ਜੀ ਜੀਵਨ ਮੁਕਤ ਹੋ ਜਾਂਦਾ ਹੈ। ਜਿਉਂਦਿਆਂ ਦਾ ਮਨ ਜਿਹੜਾ ਜੀਵ ਆਤਮਾ ਜਿਹੜੀ ਉਹ ਪਰਮਾਤਮਾ 'ਚ ਭੇਦ ਹੋ ਜਾਂਦੀ ਹੈ, ਜੀਵਨ ਜਿਉਂਦਾ ਹੈ ਪਰ ਜਿਉਂਦਾ ਇਸ ਮਾਇਆ ਤੋਂ ਨਿਰਲੇਪ ਹੋ ਕੇ। ਜਿਸ ਤਰ੍ਹਾਂ ਜੈਸੇ ਜਲ ਮੈਂ ਕਮਲ ਡਰਾਲ ਮੁਰਗਾਈ ਨੇ ਸਾਣੇ, ਕਮਲ ਫੁੱਲ ਜਿਹੜਾ ਹੈ ਇਹਦਾ ਚਿੱਕੜ 'ਚ ਹੀ ਆ ਪਰ ਨਿਰਲੇਪ ਰਹਿੰਦਾ ਚਿੱਕੜ ਤੋਂ, ਮੁਰਗਾਈ ਰਹਿੰਦੀ ਪਾਣੀ 'ਚ ਹੀ ਆ ਪਰ ਨਿਰਲੇਪ ਰਹਿੰਦੀ ਆ। ਇਸ ਤਰ੍ਹਾਂ ਗੁਰਮੁਖ ਨੇ ਰਹਿਣਾ ਆਪਾਂ ਜੀਵਨ ਦੇ ਵਿੱਚ ਸੰਸਾਰ 'ਚ ਹੀ ਰਹਿਣਾ ਹੈ, ਪਰ ਇਹ ਮਾਇਆ ਤੋਂ ਨਿਰਲੇਪ, ਮਾਇਆ ਵਰਤਣੀ ਆ ਪਰ ਨਿਰਲੇਪ ਹੋ ਕੇ, ਇਹਦੇ ਮੋਹ ਮਮਤਾ ਜਾਂ ਹੁਮੇ 'ਚ ਜੀਵਨ ਬਰਬਾਦ ਨਹੀਂ ਕਰਦਾ। ਸੋ ਇਸ ਤਰ੍ਹਾਂ ਇਹ ਜਦੋਂ ਮਨ ਨੂੰ ਪਵਿੱਤਰ ਕਰ ਲੈਂਦਾ ਹੈ ਜੀਵਨ 'ਚ ਜਿਉਂਦਾ ਜੀ ਭੇਦ ਹੋਇਆ ਰਹਿੰਦਾ ਹੈ, ਜਦੋਂ ਮਰਨ ਤੋਂ ਬਾਅਦ ਫਿਰ ਉਹ ਸਦਾ ਲਈ ਪ੍ਰਭੂ 'ਚ ਭੇਦ ਹੋ ਜਾਂਦਾ ਹੈ। ਸੋ ਇਹ ਹੈ ਨਾਮ ਜਪਣ ਦੇ ਢੰਗ, ਮਨ ਨੂੰ ਪਵਿੱਤਰ ਕਰਕੇ ਕਿਵੇਂ ਨਾਮ ਪ੍ਰਾਪਤ ਕਰ ਸਕਦੇ, ਰੱਬ 'ਚ ਭੇਦ ਹੋ ਸਕਦੇ ਹਨ। ਅੰਤ ਵਿੱਚ ਮੈਂ ਇੱਕ ਸਭ ਅੱਗੇ ਅਪੀਲ ਕਰਨਾ ਚਾਹੁੰਦਾ ਹੈ ਕਿ ਇਸ ਸਾਲ ਅਸੀਂ ਸਾਰਾ ਸਿੱਖ ਜਗਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਵਸ ਮਨਾ ਰਹੇ ਹਾਂ। ਬੜੀ ਸ਼ਰਧਾ ਨਾਲ ਨਗਰ ਕੀਰਤਨ, ਕੀਰਤਨ ਦਰਬਾਰ,
ਕਥਾ ਕੀਰਤਨ ਕਣਪੜ ਸਾਹਿਬ ਚੱਲਦੇ ਨੇ। ਬਹੁਤ ਸੋਹਣੀ ਗੱਲ ਹੈਗੀ ਹੈ, ਸਭ ਨੂੰ ਹਿੱਸਾ ਪਾਉਣਾ ਚਾਹੀਦਾ ਹੈ, ਮਨਾਉਣਾ ਚਾਹੀਦਾ ਹੈ। ਪਰ ਅਸਲ ਜੇ ਅਸੀਂ ਸ਼ਰਧਾ ਦੇ ਨਾਲ ਚੰਗੇ ਢੰਗ ਨਾਲ ਮਨਾਉਣਾ ਚਾਹੁੰਦੇ ਹਾਂ, ਫਿਰ ਇਹ ਕਰਨਾ ਚਾਹੀਦਾ ਹੈ ਕਿ ਸਾਨੂੰ ਬਾਣੀ ਦੇ ਅਰਥ ਜਾਣਨੇ ਚਾਹੀਦੇ ਆ। ਇਹ ਕਿਉਂ? ਕਿਉਂਕਿ ਕਈ ਵਾਰ ਅਸੀਂ ਜਦੋਂ ਪ੍ਰਭਾਤ ਫੇਰੀਆਂ ਕਰਦੇ ਹਾਂ, ਪਿੰਡਾਂ ਪ੍ਰਭਾਤ ਫੇਰੀ ਚੱਲਦੀਆਂ, ਸ਼ਹਿਰਾਂ ਚੱਲਦੀਆਂ ਨੇ, ਕਈ ਸ਼ਰਧਾਵਾਨ ਇਸਤਰੀਆਂ ਸ਼ਬਦ ਪੜ੍ਹਦੀਆਂ ਨੇ, ਆਵੀ ਬਾਬਾ ਨਾਨਕਾ ਦਰਸ਼ਨ ਦੇਈ, ਬਾਬਾ ਨਾਨਕਾ ਸਾਨੂੰ ਤਾਰੀ, ਬਾਬਾ ਨਾਨਕਾ। ਹੁਣ ਸਾਡੀਆਂ ਗਿਆਨਤਾ ਕਾਰਨ ਸਾਨੂੰ ਇਹ ਹੁੰਦਾ ਵੀ ਬਾਬਾ ਨਾਨਕ ਮੁੜ ਕੇ ਆਵੇਗਾ, ਸੰਸਾਰ ਜਨਮ ਲਵੇਗਾ, ਅਵਤਾਰ ਧਾਰੇਗਾ, ਸਾਨੂੰ ਸਿੱਖਿਆ ਫਿਰ ਦੇਵੇਗਾ, ਫਿਰ ਸਾਡਾ ਜਨਮ ਸੁਧਰੇਗਾ। ਸਾਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਗੁਰੂ ਨਾਨਕ ਦੇਵ ਜੀ ਤਾਂ ਸਦਾ ਲਈ ਬਾਣੀ ਵਿੱਚ ਵਸੇ ਹੋਏ ਨੇ, ਬਾਣੀ ਰੂਪ ਨੇ, ਬਾਣੀ ਜਿਹਾ ਭੇਜਦੇ ਨੇ। ਸੋ ਗੁਰੂ ਨਾਨਕ ਦੇਵ ਜੀ ਨੂੰ ਜਾਣਨ ਲਈ ਉਹਨਾਂ ਬਾਣੀ ਨੂੰ ਜਾਣਨਾ ਚਾਹੀਦਾ ਹੈ, ਅਤੇ ਬਾਣੀ ਨੂੰ ਜਾਣਨ ਲਈ ਅਰਥ ਜਾਣਨਾ ਜ਼ਰੂਰੀ ਆ। ਅਰਥ ਬਾਣੀ ਨੂੰ ਪੜ੍ਹਨਾ ਹੈ ਜਾਂ ਸੁਣਨਾ ਹੈ ਜਾਂ ਗਾਉਣਾ ਹੈ, ਉਹਨੂੰ ਸਮਝਣਾ ਹੈ, ਵਿਚਾਰਨਾ ਹੈ, ਵਿਚਾਰ ਕੇ ਉਹਨੂੰ ਫਿਰ ਕਮਾਉਣਾ ਹੈ, ਫਿਰ ਬਾਣੀ ਦਾ ਫਾਇਦਾ ਹੈ। ਇਸ ਤਰ੍ਹਾਂ ਬਾਣੀ ਪੜ੍ਹਾਂਗੇ ਤਾਂ ਫਿਰ ਗੁਰੂ ਨਾਨਕ ਦੇਵ ਜੀ ਸਾਡੀ ਬਖਸ਼ਿਸ਼ ਹੋਵੇਗੀ। ਸੋ ਸਾਨੂੰ ਹੁਣ ਕੀ ਕਰਨਾ ਚਾਹੀਦਾ ਹੈ ਬਾਣੀ ਦਾ ਅਰਥ ਸਮਝਣ ਲਈ? ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਟੀਕਾ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਲਿਖਿਆ ਹੋਇਆ ਹੈ, ਉਹ ਲਿਖ ਕੇ ਪੜ੍ਹਨਾ ਜ਼ਰੂਰ ਚਾਹੀਦਾ। ਸਾਰੀ ਬਾਣੀ ਵਿੱਚ ਨਾਨਕ ਦੇਵ ਸਮਾਏ ਹੋਏ ਨੇ, ਉਹ ਪੜ੍ਹਾਂਗੇ ਤਾਂ ਫਿਰ ਸਮਝ ਪਏਗਾ, ਆਨੰਦ ਆਏਗਾ, ਰਸ ਆਏਗਾ। ਜੇ ਇਹ ਚੀਜ਼ ਨਹੀਂ ਹੋ ਸਕਦੀ, ਸੰਭਵ ਆ, ਤਾਂ ਫਿਰ ਚੌਵੀ ਸਾਹਿਬ ਦਾ ਟੀਕਾ ਵੀ ਲੈ ਲਓ ਤੁਸੀਂ। ਲੈਕਚਰਾਰ ਜੋਗਿੰਦਰ ਸਿੰਘ ਸੇਵਕ ਨੇ ਚੌਵੀ ਸਾਹਿਬ ਦਾ ਟੀਕਾ ਵੀ ਲਿਖਿਆ ਹੈ ਗਿਆਨ ਦਾ ਸੂਰਜ। ਉਹਦੇ ਵਿੱਚ ਜਿੱਥੇ ਹਰ ਪੌੜੀ ਦੇ ਅਰਥ ਕੀਤੇ, ਹਰ ਸ਼ਬਦ ਦੀ ਵਿਆਖਿਆ ਕੀਤੀ ਹੈ, ਨਾਲ ਨਾਲ ਗੁਰਬਾਣੀ ਦੇ ਜਿੰਨੇ ਗੁਰਮੁਖ ਸਿਧਾਂਤ ਨੇ ਉਹਨਾਂ ਦੀ ਖੁੱਲ੍ਹ ਕੇ ਵਿਆਖਿਆ ਕੀਤੀ ਹੈ। ਸਾਨੂੰ ਯਤਨ ਕਰਨੇ ਚਾਹੀਦੇ ਆ ਵੀ ਬਾਣੀ ਨੂੰ ਪੜ੍ਹੀਏ, ਸੁਣੀਏ, ਗਾਈਏ, ਵਿਚਾਰੀਏ ਅਤੇ ਫਿਰ ਕਮਾਈਏ। ਉਹ ਸਾਡੀ ਸੱਚੀ ਸ਼ਰਧਾਂਜਲੀ ਸਭ ਨੂੰ, ਇਹਦਾ ਸਾਡਾ ਜੀਵਨ ਜਿਹੜਾ ਹੈ ਉਹ ਸਫਲ ਹੋਵੇਗਾ। ਅੰਤ ਵਿੱਚ ਗੁਰੂ ਫਤਿਹ ਸਾਂਝੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।